जस पंजाबी देखते हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता। सिर्फ 8 दिन रह चुके हैं प्रेजिडेंशियल इलेक्शन तक एंड अज दी डेट विच जिदा लगता है कि हर एक खबर जो निकल रही है इस इलेक्शन दे नाल किस ना किस तरह जुड़ी हुई है। काफ़ी वड्डी हैडलाइनस अज दी तुसीं कह लो न्यूज़ साइकिल दे विच सानूं सुनन नूं मिलियां, लेकिन मैं शुरू करांगी विद जो हैडलाइन आपां कह सकदे आ सब तो ज़्यादा लोंग टर्म इंपैक्ट इस कंट्री दे पॉलिटिक्स दे फ्यूचर ते लॉ सिस्टम ते बनाऊगी ओ सीगी कॉन्फर्मेशन जज एमी कोनी बैरेट दी ऑन द सुप्रीम कोर्ट। जिस तरह तुहानू पता होएगा ए नॉमिनेशन एक कैंडिडेट प्रेजिडेंट ट्रंप ने बहुत ही तेजी नाल सुप्रीम कोर्ट ते पहुँचाता एंड अज उन्हां दी ए फाइनल कॉन्फर्मेशन सीगी बिकॉज ए जो सुप्रीम कोर्ट दे जस्टिसिज हुंदे आ नॉर्मली ए सैनेट कंट्रोल करदी है इस कॉन्फर्मेशन नू एंड सैनेट दे विच जिस तरह तुहानू पता हैगा रिपब्लिकन्स दी मेजोरिटी है ते उन्हां नू सारे रिपब्लिकन्स दी भी वोटां दी लोड़ नहीं सीगी इस कॉन्फर्मेशन नू अगे वधाउण लई। एक बारी फिर तुहानू दसना इत्थे बनदा है कि सुप्रीम कोर्ट दी नॉमिनेशनस इस कंट्री दे विच लाइफ टाइम अपॉइंटमेंट्स हुंदियां ते जज एमी कोनी बैरेट सिर्फ 48 ईयर्स दे हन, सो आपां एक्सपैक्ट कर सकदे हां अनलैस कुछ यू नो ट्रैजेडी या अनफोरसीन इंसीडेंट हुंदा है दैट इन्हां दी टेनियर कोर्ट ते एटलीस्ट 30-40 साल तक तां होएगी। सो ए एक बहुत वड्डी अनाउंसमेंट सीगी। इस चीज़ नूं लैके तुहानू की पता होना चाहिए, सब तो वड्डी चीज़ जो इस अपॉइंटमेंट नाल अफेक्ट हो सकती है वो हैगा प्रेजिडेंशियल इलेक्शन बिकॉज सुप्रीम कोर्ट कदी कवार उन्हां नूं प्रेजिडेंशियल इलेक्शनस दे विच थोड़ी जी रूलिंग्स या दखल अंदाजी करनी पैंदी है, जिस तरह ईयर 2000 दे विच जदों थोड़ा जा ऑफिशियल काउंट नू लैके फ्लोरिडा विच इशू सीगा सुप्रीम कोर्ट ने रूलिंग दित्ती जिहदे नाल प्रेजिडेंट जॉर्ज डब्ल्यू बुश नू ऑफिशियल प्रेजिडेंट मन्निया गया। तो इस साल भी लगता है विद ऑल ऑफ द अर्ली वोटिंग एंड बैलेट्स एंड गिनती एंड जो सारा कन्फ्यूजन होएगा शायद सुप्रीम कोर्ट नू इन्वॉल्व होना पे। इनफैक्ट पेंसिलवेनिया दी जो रीसेंट खबर पिछले हफ्ते निकली सीगी दैट पेंसिलवेनिया सुप्रीम कोर्ट ने डिसाइड किया कि जो बैलेट्स उन्हां नू मेल दे राही पहुंचेंगे उन्हां दे कोल 3 एडिशनल डेज होंगे आफ्टर इलेक्शन डे नवंबर 3rd रिसीव करन ले। ए चीज़ रिपब्लिकन साइड फाइट कर रही सी ना अप्रूव होए लेकिन पेंसिलवेनिया दी सुप्रीम कोर्ट ने इस चीज़ नू अप्रूव करता। हुन अगर जज एमी कोनी बैरेट चाहे तो रिपब्लिकन्स एक बार फिर इस चीज़ नू उठा सकते हैं सुप्रीम कोर्ट दे विच एंड एट दैट पॉइंट जज एमी कोनी बैरेट तुसी कह लो वो टाई ब्रेकर वोट कैसट कर सकते हैं जो रिपब्लिकन्स दे हक दे विच इस रूलिंग नू लैके जाए। दूजी वड्डी खबर जिते पेंसिलवेनिया दी गल आंदी है ऑफकोर्स ए बहुत वड्डी स्विंग स्टेट हैगी, बहुत ज़्यादा इलैक्टोरल वोट्स पेंसिलवेनिया दे विच इस वेले स्टेक ते हन। अज पेंसिलवेनिया दे विच प्रेजिडेंट ट्रंप ने भी बहुत वड्डी एक रैली कंडक्ट की एंड मैं सारे दसना चाहती हाँ ये रैली दे विच मास्क ज़्यादा नहीं वेखन मिल रहे सी, सोशल डिस्टेंसिंग तो बिल्कुल ही नहीं सीगी ते बहुत ही वड्डी गिनती विच लोकी उत्थे मौजूद सन। एंड पेंसिलवेनिया इन्नी तुसी कह लो बैटल ग्राउंड स्टेट बन चुकी है कि वाइस प्रेजिडेंट जो बाइडन ने भी उत्थे अज सरप्राइज विजिट की उन वोटर्स दे नाल गल करन लई एंड उन्होंने ये कहा कि पेंसिलवेनिया दे विच जिन्नी वड्डी गिनती विच कोरोना वायरस के केसिस वध रहे हैं कि प्रेजिडेंट ट्रंप ने किया की है बेसिकली उन्हों का यही मैसेज सीगा दैट अगर तुसी प्रेजिडेंट ट्रंप लई वोट करते हो जिथे हुन 2.5 लाख ऑलमोस्ट अमेरिकन ऑलरेडी इस वायरस तो मर चुके हैं, 2 लाख होर बाय द एंड ऑफ द ईयर जा सकते हैं। सो काफ़ी तुसी कह लो स्ट्रोंग वर्ड सीगे बट थोड़ी जी तुहानू हुन पोल्स की गल दसदे हां कि कित्थे ये जो नैशनल ते स्टेट वाइड पोल्स हैं कितने खड़े हैं इस वेले नेशन वाइड एंड ऑफकोर्स ये पोल्स सब तो लेटेस्ट जो अज की डेट विच अवेलेबल हैं तुहाडे लई पेश कर रहे हैं। नेशन वाइड अगर आप देखते हैं जो बाइडन की हल्की जी लीड हैगी इस वेले कंट्री दे विच 51% टू प्रेजिडेंट ट्रंप 44%, लेकिन कुछ जो वड्डी स्टेट्स हैं जिस तरह फ्लोरिडा जो इस साल एक होर बैटल ग्राउंड स्टेट बन चुकी है
49% Joe Biden, 47% President Trump. Michigan, जो एक होर तुसी कह लो बहुत ही वड्डी स्विंग स्टेट, बैटल ग्राउंड स्टेट हैगी, कईयां दा कहना है कि ये इलेक्शन डिसाइड होएगा पेंसिलवेनिया, मिशिगन ते विस्कॉन्सिन, इन तीन स्टेटा दे सिर ते. ते मिशिगन इस वेले 50% जो बाइडन ते 43% ट्रंप दे कोल हैगी. ते जिथे पेंसिलवेनिया एंड विस्कॉन्सिन दी गल आंदी है, 50% फॉर जो बाइडन, 43% फॉर प्रेजिडेंट ट्रंप, एंड 53% फॉर जो बाइडन इन विस्कॉन्सिन, 43% फॉर प्रेजिडेंट ट्रंप. मैं इत्थे ये भी दसना चाहनी हाँ दैट पोल्स नू तुसी थोड़ी जी शक की नज़र दे नाल जरूर रिसीव करो, बिकॉज 2016 दे विच भी सारे ही पोल्स, सारे ही तुसी कह लो पोलिटिकल पंडित्स ने ये तुसी कह लो प्रिडिक्शन दिती सी कि हिलरी क्लिंटन जितूगी, एंड ऑफकोर्स सानू पता है वो किस तरह टर्न आउट हुई. सो अज की डेट विच यस, पोल्स जो बाइडन की फेवर दे विच हन, बट 8 दिन रह गए हैं इलेक्शन तक. अज की डेट विच सिर्फ 55 million वोट्स कैसट हुई हैं, विच इज़ रैकर्ड ब्रेकिंग नंबरस. इन्ने वे लैवल पर कभी अर्ली वोटिंग नहीं वेखन मिली इस कंट्री के. 55 million लोग ऑलरेडी वोट कर चुके हैं, बट फिर भी काफ़ी यहोजे लोग हैं जो सेम डे वोटिंग करते हैं एंड जो हले भी अनडिसाइडेड हैं. सो जिथे इन वक्री पार्टीज़ की गल आती है, खास करके जो बाइडन कमाला हैरिस ये साड़ी कम्यूनिटी किस तरह कनैक्ट कर रहे हैं, खास करके डेमोक्रेटिक पार्टी एंड ये जो एडमिनिस्ट्रेशन हैगी, ये की मैसेजेस देना चाहते हैं सिख अमेरिकन वोटर्स नू, एंड की वो मिसइनफॉर्मेशन या तुसी कह लो रूमर्स या जान के गलत चीज़ा दसिया गई हैं इस कम्यूनिटी नू, ताकि उन्हां दी सपोर्ट बाइडन हैरिस के पिछे ना पहुँचे. इस चीज़ नू डिस्कस करने लई सानू गैसट जॉइन कर रहे हैं इस प्रोग्राम दे विच, ते मैं चाहती हूँ तुसी भी लाइव कॉल इन करके अपने क्वेश्चन कॉमेंट्स साडे नाल जरूर शेयर करो. प्रोग्राम इस तरह जाया रहेगा, ब्रेक तो उस पार. ब्रेक तो बाद सारे का स्वागत, तुसी वेख रहे हो प्रोग्राम अज का मुद्दा. तो सिर्फ 8 दिन रह चुके हैं यूनाइटेड स्टेट्स के प्रेजिडेंशियल इलेक्शन दे विच. जिस तरह तुहानू पहले दस्या, अज की डेट विच हर एक चीज़ एक हैडलाइन बन चुकी है, इलेक्शन रिलेटेड बन चुकी है. भावें तुसी कोविड केसिस की इनक्रीज वेखो नेशन वाइड, भावें तुसी प्रेजिडेंट ट्रंप ते जो बाइडन की अज की पेंसिलवेनिया अपीयरेंसिस नू वेखो, सुप्रीम कोर्ट नॉमीनेशनस नू वेखो, कोई भी अज की डेट विच खबर इलेक्शन तो हटके नहीं हैगी. बट इलेक्शन नू लैके किस तरह दोनों पार्टीज़, दोनों एडमिनिस्ट्रेशनस सिख अमेरिकन वोटर्स नू अपील कर रहे हैं. जिथे सिख अमेरिकन वोटर्स की गल आती है, ये कम्यूनिटी काफ़ी तुसी कह लो स्प्लिट हैगी इन टर्म्स ऑफ कौन रिपब्लिकन्स नू सपोर्ट करते हैं, कौन डेमोक्रैट्स नू. जो साड़ी कम्यूनिटी विच ज़्यादा ऑनटरप्रनोरियल या बिजनेस माइंडेड मैंबरस हैं, उन्होंने रिपब्लिकन साइड पर अपनी सपोर्ट ज़्यादा तुसी कह लो बेनीफिशियल लगती है. एंड दूजी तरफ जो इमीग्रेंट्स, नवे इमीग्रेंट्स, मिडल क्लास एंड काफ़ी जो साडे यंगर जनरेशन के मैंबरस हैं, उन्होंने डेमोक्रैटिक पॉलिसी ज़्यादा सूट कर दी हैं. सो जिते डेमोक्रैटिक पार्टी की गल आती है, खास करके बाइडन हैरिस की टीम किस तरह सिख वोटर्स नू अपील कर रही है, ये बारे अज गल होएगी. तो सानू जॉइन कर रहे साडे गैसट वर्जीनिया तो इस चीज़ से डिस्कस करने लई. प्लीज़ जॉइन मी इन वेलकमिंग मिस्टर मन सिमरन सिंह कालो. कालो जी, तुहाडा प्रोग्राम दे विच स्वागत, सत श्री अकाल. सत श्री अकाल जी, थैंक यू. Good to have you. Mansimran ji, you're joining us from Virginia. Tusi kafi Virginia the Democratic Party de naal kafi purane chair to involved ho, back from 2008, from the Obama days. And us to baad tusi 2017 vich ek run bhi kiti for state office. But today tusi in an elected official position, you are the director of soil and water conservation of Prince William County, Virginia, and of course, you're also the vice chair of Virginia's 10th congressional district committee. Tuhaada jo experience tajruba apa keh sakde ha Virginia di Democratic Party de naal inne saalan to develop ho reha hai, tusi kafi vadhiya understanding rakhde ho party de mechanisms di te party platforms di, te ajj main chahwangi inna de bare tusi thoda ja sade viewers nu dasso ke jo sade viewers unclear han ki kis tarah Democratic Party Sikh Americans nu benefit kar sakdi hai, ki policies da unna nu khyal rakhna chahida hai, ede te थोड़ी जी गल करांगे. सो वंस अगेन वेलकम टू द प्रोग्राम.
जी सो मनसिमरन जी यू नो जस्ट बिफोर वी गेट स्टार्टेड अ लिटल बिट मैं चाहती हूँ तुसी अपने शब्दों नाल सानू दसो कि तुहाडा जो एक्सपीरियंस डेमोक्रेटिक पार्टी दे नाल रहा है किस तरह का होया एंड यू नो हाउ कम यू आर सो स्ट्रोंगली अ मेंबर ऑफ दिस पार्टी सो सब तो पहला सारे दर्शकों नू सत श्री अकाल थैंक यू सो मच फॉर हैविंग मी ऑन ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਸਾਨੂੰ ਇਹ ਵੇਖਣਾ ਪੈਣਾ ਆ ਇੱਕ ਸਿੱਖ ਹੋਣ ਦੇ ਨਾਤੇ ਇੱਕ ਪੰਜਾਬੀ ਹੋਣ ਦੇ ਨਾਤੇ ਕਿ ਅਸੀਂ ਇਸ ਦੇਸ਼ ਦੇ ਵਿੱਚ ਆਏ ਹਾਂ ਐਜ਼ ਅ ਡਾਇਸਪੋਰਾ ਕਮਿਊਨਿਟੀ ਠੀਕ ਹੈ ਸਾਡੀ ਜਿਹੜੀ ਜਿਹੜਾ ਸਾਡਾ ਜਿਹੜਾ ਵਖੇਵਾ ਆ ਇਸ ਦੇਸ਼ ਦੇ ਨਾਲ ਉਹ ਥੋੜ੍ਹਾ ਜਿਹਾ ਹੌਲੀ ਹੌਲੀ ਆਹਿਸਤੇ ਆਹਿਸਤੇ ਹੌਲੀ ਥੋੜ੍ਹਾ ਹੁੰਦਾ ਜਾ ਰਿਹਾ ਆ ਸਾਡੀ ਜਿਹੜੀ ਪੀੜ੍ਹੀ ਆ ਅਗਲੀ ਉਹ ਇਸ ਜਨਮ ਲੈ ਰਹੀ ਆ ਅਤੇ ਸਾਡੀ ਜਿਹੜੀ ਸਾਡੇ ਜਿਹੜੇ ਰੁਝਾਨ ਨੇ ਇਸ ਦੇਸ਼ ਦੇ ਵਿੱਚ ਵੱਧ ਜਾ ਰਹੇ ਨੇ ਸਾਨੂੰ ਬੜੇ ਹੀ ਧਿਆਨ ਦੇ ਨਾਲ ਰਾਜਨੀਤੀ ਦੇ ਵਿੱਚ ਨਿਤਰਨਾ ਪਊਗਾ ਕਿਉਂਕਿ ਸਾਨੂੰ ਇਹ ਵੇਖਣਾ ਪੈਣਾ ਆ ਕਿ ਕਿਹੜੀ ਰਾਜਨੀਤਿਕ ਧਿਰ ਸਾਡੀਆਂ ਲੋੜਾਂ ਮੰਗਾਂ ਦੇ ਨਾਲ ਨਾਲ ਇਸ ਦੇਸ਼ ਦੀ ਭਲਾਈ ਚਾਹੁੰਦੀ ਆ ਕਿਹੜੀ ਰਾਜਨੀਤਿਕ ਧਿਰ ਸਿਰਫ ਇਸ ਦੇਸ਼ ਦੀ ਹੀ ਨਹੀਂ ਪਰ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਉਹ ਦੁਨੀਆ ਦੀ ਭਲਾਈ ਕਿਹੜੀ ਪਾਰਟੀ ਜ਼ਿਆਦਾ ਕਰ ਸਕਦੀ ਹੈ ਅਸੀਂ ਮੈਂ ਸਧਾਰਨ ਭਾਸ਼ਾ ਦੇ ਵਿੱਚ ਕਹਾਂ ਤੇ ਪੰਜਾਬੀਆਂ ਦੇ ਵਿੱਚ ਅਮਰੀਕਾ ਨੂੰ ਦੁਨੀਆ ਦਾ ਸਰਪੰਚ ਮੰਨਿਆ ਜਾਂਦਾ ਹੈ ਤੇ ਜਿਹੜਾ ਸਰਪੰਚ ਆ ਦੁਨੀਆ ਦਾ ਜੇ ਉਹ ਇੱਕ ਚੰਗਾ ਪੰਚ ਸਰਪੰਚ ਨਹੀਂ ਚੁਣਦੇ ਤੇ ਫਿਰ ਉਹ ਸਿਰਫ ਅਮਰੀਕਾ ਨੂੰ ਹੀ ਨਹੀਂ ਪਰ ਪੂਰੀ ਦੁਨੀਆ ਨੂੰ ਇੱਕ ਗਲਤ ਸੇਧ ਦੇਣ ਵਾਲੀ ਗੱਲ ਆ ਤੇ ਮੈਨੂੰ ਲੱਗਦਾ ਕਿ ਪਿਛਲੇ 4 ਸਾਲ ਤੋਂ ਅਮਰੀਕਾ ਦੁਨੀਆ ਦਾ ਪੰਚ ਸਰਪੰਚ ਤੇ ਕੀ ਕਹਿਲਾਉਣਾ ਆ ਅਸੀਂ ਦੁਨੀਆ ਦੇ ਵਿੱਚ ਸਿਰਫ ਇੱਕ ਰਾਤ ਨੂੰ ਨੌਕਰੀ ਕਰਨ ਵਾਲੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਹਾਕਦੇ ਆ ਵੀ ਜਾਗਦੇ ਰਹੋ ਅਸੀਂ ਸਿਰਫ ਇੱਕ ਚੌਂਕੀਦਾਰ ਬਣ ਕੇ ਰਹਿ ਗਏ ਹਾਂ ਯੂਰੋਪੀਅਨ ਕੰਟਰੀਜ਼ ਕੈਨੇਡਾ ਉਹ ਲੀਡ ਲੈ ਰਹੇ ਨੇ ਤੇ ਇਨ ਆਰਡਰ ਟੂ ਬ੍ਰਿੰਗ ਇਟ ਬੈਕ ਤਾਂ ਕਿ ਜਿਹੜਾ ਅਮਰੀਕਾ ਆ ਉਹ ਦੁਨੀਆ ਦਾ ਪੰਚ ਸਰਪੰਚ ਫਿਰ ਤੋਂ ਕਹਿਲਾ ਸਕੇ ਸਾਨੂੰ ਲੋੜ ਇਹੋ ਜਿਹੇ ਪ੍ਰੈਜ਼ੀਡੈਂਟ ਦੀ ਆ ਜਿਹੜਾ ਵਾਹੀਆਤ ਗੱਲਾਂ ਨਾ ਕਰਦਾ ਹੋਵੇ ਜਿਹੜਾ ਟਵਿੱਟਰ ਤੇ ਬਹਿ ਕੇ ਸਾਰਾ ਦਿਨ ਨਾ ਗੁਜ਼ਾਰਦਾ ਹੋਵੇ ਜਿਹੜਾ ਪ੍ਰੋਪਰ ਪੋਲਿਸੀਜ਼ ਨੂੰ ਜਾਣਦਾ ਹੋਵੇ ਜਾਂ ਜਾਣਦੀ ਹੋਵੇ ਤੇ ਅਸੀਂ ਇਹ ਚੀਜ਼ ਪਿਛਲੇ 4 ਸਾਲ ਤੋਂ ਇੱਕ ਇਹ ਗੈਪ ਬਣਿਆ ਹੋਇਆ ਆ ਤੇ ਪੰਜਾਬੀਆਂ ਨੂੰ ਇਹ ਦਿਸ ਰਿਹਾ ਆ ਜੇ ਅਸੀਂ ਆਪਣੇ ਬਿਜ਼ਨਸਿਸ ਦੀ ਗੱਲ ਕਰੀਏ ਤੁਸੀਂ ਹੁਣ ਇਹ ਕਿਹਾ ਕਿ ਸਿੱਖਾਂ ਦੇ ਵਿੱਚ 50% ਰਿਪਬਲਿਕਨ 50% ਡੈਮੋਕਰੈਟਸ ਮੈਂ ਕਹੂੰਗਾ ਕਿ ਮੈਂ ਬਿਲਕੁਲ ਸਧਾਰਨ ਭਾਸ਼ਾ ਦੇ ਵਿੱਚ ਕਹਾਂ ਤੇ ਰਿਪਬਲਿਕਨ ਜਿਹੜੇ ਮੀਟਿੰਗਸ ਹੁੰਦੀਆਂ ਨੇ ਉੱਥੇ ਪੰਜਾਬੀ ਜ਼ਿਆਦਾਤਰ ਚਾਹ ਪਾਣੀ ਛਕਣ ਜਾਂਦੇ ਆ ਚਾਹ ਪਕੌੜੇ ਮਿਲ ਜਾਂਦੇ ਤੇ ਵਧੀਆ ਗੱਲ ਆ ਪਰ ਜੇ ਆਪਾਂ ਅਸਲ 'ਚ ਕੋਈ ਗੱਲ ਸੁਣਨ ਜਾਂਦੇ ਹਾਂ ਜੇ ਅਸੀਂ ਅਸਲ ਦੇ ਵਿੱਚ ਕੋਈ ਯੋਗਦਾਨ ਪਾਉਣ ਜਾਂਦੇ ਹਾਂ ਤਾਂ ਅਸੀਂ ਡੈਮੋਕ੍ਰੈਟਿਕ ਇਵੈਂਟਸ 'ਤੇ ਹੀ ਜਾਂਦੇ ਹਾਂ ਕਿਉਂਕਿ ਉੱਥੇ ਕੋਈ ਗੱਲ ਹੁੰਦੀ ਹੈ ਜਿਹੜੀ ਸਾਡੇ ਭਲੇ ਦੀ ਆ ਉੱਥੇ ਕੋਈ ਗੱਲ ਹੁੰਦੀ ਹੈ ਜਿਹੜੀ ਸਾਡੇ ਫਿਊਚਰ ਨੂੰ ਲੈ ਕੇ ਸਾਡੇ ਬੱਚਿਆਂ ਨੂੰ ਲੈ ਕੇ ਸਾਡੇ ਵੱਡਿਆਂ ਨੂੰ ਲੈ ਕੇ ਕੀ ਕਰਨਾ ਆ ਅਸੀਂ ਕਿਵੇਂ ਬਚਾਅ ਪੱਖੀ ਹਰ ਚੀਜ਼ ਕਰਨੀ ਆ ਕਿਵੇਂ ਬਿਜ਼ਨਸ ਵਧਾਉਣੇ ਨੇ ਕਿਵੇਂ ਸਕੂਲਸ ਦੇ ਵਿੱਚ ਦਸਤਾਰਧਾਰੀ ਬੱਚੇ ਸੁਰੱਖਿਅਤ ਰੱਖਣੇ ਨੇ ਇਹ ਗੱਲਾਂ ਹੁੰਦੀਆਂ ਨੇ ਜੀ ਮਨਸਿਮਰਨ ਜੀ ਮਨਸਿਮਰਨ ਜੀ ਤੁਸੀਂ ਕਾਫੀ ਸਾਰੇ ਆਪਾਂ ਕਹਿ ਸਕਦੇ ਹਾਂ ਡਿਫਰੈਂਟ ਟੋਪਿਕਸ ਨੂੰ ਮਾੜਾ ਮਾੜਾ ਜਿਹਾ ਮੈਂਸ਼ਨ ਕੀਤਾ ਇੱਥੇ ਬਟ ਮੈਂ ਕੁਛ ਚੀਜ਼ਾਂ 'ਤੇ ਫੋਕਸ ਕਰਨਾ ਚਾਹਾਂਗੀ ਜਿੱਥੇ ਡੈਮੋਕ੍ਰੈਟ 'ਤੇ ਖਾਸ ਕਰਕੇ ਬਾਈਡਨ ਹੈਰਿਸ ਦੀ ਟੀਮ ਦੀ ਗੱਲ ਆਉਂਦੀ ਹੈ ਕਮਾਲਾ ਹੈਰਿਸ ਐਕਸਕਿਊਜ਼ ਮੀ ਕਮਲਾ ਹੈਰਿਸ ਸੈਨੇਟਰ ਫਰੋਮ ਕੈਲੀਫੋਰਨੀਆ ਜੋ ਪ੍ਰੀਵੀਅਸਲੀ ਅਟਰਨੀ ਜਨਰਲ ਰਹਿ ਚੁੱਕੇ ਹੈ ਸਟੇਟ ਦੇ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਰੈਕਰਡ 'ਤੇ ਸਿੱਖਾਂ ਦੇ ਖਿਲਾਫ ਇੱਕ ਇਹੋ ਜੀ ਪੁਰਾਣੀ ਐਕਸ਼ਨ ਹੈਗਾ ਜੋ ਹਲੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਹੌਂਟ ਕਰ ਰਿਹਾ ਹੈ ਮੈਂ ਗੱਲ ਕਰੀਏ ਤਰਲੋਚਨ ਸਿੰਘ ਉਬਰਾਏ ਕੇਸ ਦੀ ਜੋ 2011 ਵਿੱਚ ਸਟੇਟ ਆਫ ਕੈਲੀਫੋਰਨੀਆ ਨੇ ਸੈਟਲ ਕੀਤਾ ਸੀ ਜਿਸ ਵਕਤ ਸੈਨੇਟਰ ਹੈਰਿਸ ਉੱਥੇ ਦੇ ਅਟਰਨੀ ਜਨਰਲ ਸਨ ਜਿਨ੍ਹਾਂ ਨੇ ਸਟੇਟ ਨੂੰ ਰੈਪ੍ਰਜੈਂਟ ਕੀਤਾ ਤਰਲੋਚਨ ਸਿੰਘ ਦੇ ਖਿਲਾਫ ਸੋ ਤਰਲੋਚਨ ਸਿੰਘ ਨੂੰ ਇੰਪਲੋਇਮੈਂਟ ਡਿਸਕ੍ਰਿਮੀਨੇਸ਼ਨ ਫੇਸ ਹੋਈ ਗੈਟਿੰਗ ਅ ਨਿਊ ਜਾਬ ਐਜ਼ ਅ ਪ੍ਰਿਜ਼ਨ ਗਾਰਡ ਉਹਨਾਂ ਦੀ ਕੇਸ ਕਰਕੇ ਇਸ ਚੀਜ਼ ਵਿੱਚ ਹਲੇ ਵੀ ਕਮਾਲਾ ਹੈਰਿਸ ਅਤੇ ਬਾਈਡਨ ਹੈਰਿਸ ਦੀ ਟੀਮ ਦੀ ਮੈਸੇਜਿੰਗ ਕੋਈ ਇੰਨੀ ਕਲੀਅਰ ਨਹੀਂ ਹੈਗੀ ਇਨਫੈਕਟ ਸਾਨੂੰ ਤਾਂ ਇਹ ਵੀ ਸੁਣਨ ਨੂੰ ਮਿਲ ਰਿਹਾ ਕਿ ਲੋਕ ਇਹ ਮੰਨਦੇ ਹੈ ਕਿ ਅਗਰ ਕਮਾਲਾ ਹੈਰਿਸ ਅਤੇ ਜੋ ਬਾਈਡਨ ਨੈਕਸਟ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਬਣਦੇ ਕਿ ਸਿੱਖਾਂ ਦੇ ਖਿਲਾਫ ਅਤੇ ਸਾਡੇ ਧਰਮ ਦੇ ਖਿਲਾਫ ਉਹ ਐਕਸ਼ਨ ਲੈਣਗੇ ਸੋ ਇਸ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਐਡਰੈਸ ਕਰ ਸਕਦੇ ਹੋ ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੀ ਤੁਸੀਂ ਅਖੀਰਲੀ ਗੱਲ ਕਹੀ ਆ ਮੈਂ ਇਹ ਨੁਕਤਾ ਛੇੜੂੰਗਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਮੈਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਬਾਈਡਨ ਜਾਂ ਹੈਰਿਸ ਦੀ ਕੈਂਪੇਨ ਵੱਲੋਂ ਨਹੀਂ ਹੈਗਾ ਮੈਂ ਇੱਕ ਇੰਡੀਪੈਂਡੈਂਟ ਥਰਡ ਪਾਰਟੀ ਪਰਸਨ ਆ ਜਿਹੜਾ ਕਿ ਵਰਜੀਨੀਆ ਦੇ ਵਿੱਚ ਪਿਛਲੇ 8 ਸਾਲ ਤੋਂ ਡੈਮੋਕ੍ਰੈਟਿਕ
8 साल तो नहीं, सॉरी 12 साल तो डेमोक्रेटिक कैंपेन्स ਦੇ ਵਿੱਚ ਕੰਮ ਕਰ ਰਹੇ ਹਾਂ, ਪਿਛਲੇ 8 ਸਾਲ ਤੋਂ ਜ਼ਿਆਦਾ ਦਿਲਚਸਪੀ ਰੱਖੀ ਹੋਈ ਹੈ। ਤੇ ਮੈਂ ਇੱਕ ਇੱਕ ਥਰਡ ਪਾਰਟੀ ਪਰਸਪੈਕਟਿਵ ਤੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਗੱਲ ਬਿਲਕੁਲ ਸੱਚ ਨਹੀਂ ਹੈਗੀ, ਇੱਕ ਬਣਾਈ ਹੋਈ ਗੱਲ ਆ, ਇਹ ਮਨਘੜਤ ਗੱਲ ਆ। ਅਮਰੀਕਾ ਦੇ ਵਿੱਚ ਤਾਨਾਸ਼ਾਹੀ ਰਾਜ ਕਦੀ ਵੀ ਨਹੀਂ ਆ ਸਕਦਾ। ਕੋਈ ਵੀ ਪ੍ਰੈਜ਼ੀਡੈਂਟ, ਸਿਟਿੰਗ ਵਾਈਸ ਪ੍ਰੈਜ਼ੀਡੈਂਟ, ਕੋਈ ਵੀ ਤੁਹਾਨੂੰ ਤੁਹਾਡਾ ਧਰਮ ਚੰਗੀ ਤਰ੍ਹਾਂ ਬਾਖੂਬੀ ਨਿਭਾਉਣ ਦੇ ਵਿੱਚ ਜਾਂ ਆਪਣਾ ਧਰਮ ਪ੍ਰੈਕਟਿਸ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਇਹ ਇਸ ਦੇਸ਼ ਦੀ ਖੂਬੀ ਆ। ਇਸ ਚੀਜ਼ ਨੂੰ ਬਿਲਕੁਲ ਆਪਣੇ ਮਨਾਂ ਦੇ ਵਿੱਚੋਂ ਨਿਸ਼ਚਿੰਤ ਹੋ ਕੇ ਕੱਢ ਦਿਓ। ਇਹ ਚੀਜ਼ ਸਿਰਫ ਮੈਂ ਨਹੀਂ ਕਹਿ ਰਿਹਾ ਜਾਂ ਕੋਈ ਹੋਰ ਨਹੀਂ ਕਹਿ ਰਿਹਾ, ਇਹ ਦੇਸ਼ ਦਾ ਸੰਵਿਧਾਨ ਕਹਿ ਰਿਹਾ ਆ, ਜੀ ਠੀਕ ਆ। ਦੂਜੀ ਗੱਲ ਇਹ ਆ, ਮੈਂ ਇਸ ਕੇਸ ਤੇ ਥੋੜੀ ਜਿਹੀ ਡਿਟੇਲਸ ਦੇਣਾ ਚਾਹੂੰਗਾ ਅਸ਼ਮਿਤਾ ਜੀ। ਜੀ ਤਰਲੋਚਨ ਸਿੰਘ ਜੀ ਹੁਣਾਂ ਨੇ 2005 ਦੇ ਵਿੱਚ ਇੱਕ ਫੋਲਸਮ ਸਟੇਟ ਪ੍ਰਿਜ਼ਨ ਦੇ ਵਾਸਤੇ ਜਿਹੜੀ ਆਪਣੀ ਜੌਬ ਵਾਸਤੇ ਭਰੀ ਸੀਗੀ ਐਪਲੀਕੇਸ਼ਨ ਨੁਮਾਇੰਦਗੀ, ਉਹਨਾਂ ਨੂੰ 2009 ਦੇ ਵਿੱਚ ਉਹਨਾਂ ਨੇ ਜਿਹੜੀ ਅਫੀਸ਼ੀਅਲ ਫਾਈਲ ਕੰਪਲੇਂਟ ਕੀਤੀ ਸੀਗੀ ਸੈਕਰਾਮੈਂਟੋ ਕਾਉਂਟੀ ਸੁਪੀਰੀਅਰ ਕੋਰਟ ਦੇ ਨਾਲ, ਠੀਕ ਹੈ। ਉਸ ਵੇਲੇ ਅਟਾਰਨੀ ਜਨਰਲ ਕੈਲੀਫੋਰਨੀਆ ਦਾ ਜੈਰੀ ਬ੍ਰਾਊਨ ਸੀ। ਮੈਂ ਇੱਕ ਵਾਰੀ ਜੀ ਤੁਹਾਨੂੰ ਕਨਫਰਮ ਕਰ ਜੀ ਦਵਾਂ, ਜੀ ਉਸ ਵੇਲੇ ਜੈਰੀ ਜੀ ਬ੍ਰਾਊਨ ਸੀਗਾ ਜੀ ਜਿਸ ਨੇ ਇਹ ਕੇਸ ਲਿਆ, ਠੀਕ ਹੈ। ਮੈਂ ਦੋ ਗੱਲਾਂ ਕਹੂੰਗਾ ਇੱਥੇ। ਨੰਬਰ 1, ਸਿੱਖਾਂ ਦੀ ਉਸ ਵੇਲੇ ਰਾਜਨੀਤਿਕ ਰੁਚੀ ਇੰਨੀ ਜ਼ਿਆਦਾ ਨਹੀਂ ਸੀ ਹੈਗੀ, ਠੀਕ ਹੈ। ਜਿਹੜੇ ਰੂਲ ਰੈਗੂਲੇਸ਼ਨ ਨੇ, ਇਹ ਰੂਲ ਰੈਗੂਲੇਸ਼ਨ ਉਹੀ ਗੈਸ ਮਾਸਕ ਦਾ ਸੀਗਾ ਜਿਹੜੇ ਗੈਸ ਮਾਸਕ ਸਾਡੇ ਸਿੱਖ ਵੀਰਾਂ ਨੂੰ ਦਾੜੀ ਦੇ ਨਾਲ ਮਿਲਟਰੀ ਦੇ ਵਿੱਚ ਪਾਉਣੇ ਪੈਂਦੇ ਨੇ। ਮੈਂ ਆਪ ਜੂਨੀਅਰ ਰਾਟਸੀ ਇੱਥੇ ਸ਼ੈਂਟਲੀ ਵਰਜੀਨ ਦੇ ਵਿੱਚ ਫੋਰਸ ਦੇ ਵਿੱਚ ਰਿਹਾ ਹਾਂ ਹਾਈ ਸਕੂਲ ਦੇ ਵਿੱਚ ਇੱਕ ਪੂਰਾ ਸਾਲ, ਰਾਈਟ। ਉਸ ਵੇਲੇ ਇਸ ਦੀ ਮਨਾਹੀ ਸੀ ਬਿਲਕੁਲ, ਇਸੇ ਕਰਕੇ ਮੈਂ ਫੋਰਸਿਸ ਦੇ ਵਿੱਚ ਨਹੀਂ ਗਿਆ। ਜੀ ਐਂਡ ਇਹ ਇੱਕ ਚੀਜ਼ ਸਾਨੂੰ ਇਹ ਵੇਖਣੀ ਪਊਗੀ ਕਿ ਇਹ ਰੂਲ ਰੈਗੂਲੇਸ਼ਨ ਸੀਗਾ ਉਸ ਵੇਲੇ, ਜੈਰੀ ਬ੍ਰਾਊਨ ਨੇ ਇਸ ਚੀਜ਼ ਨੂੰ ਇਨਫੋਰਸ ਕੀਤਾ ਆ, ਉਹ ਰੂਲ ਰੈਗੂਲੇਸ਼ਨ ਬਣਾਉਣ ਵਾਲਾ ਨਹੀਂ ਹੈਗਾ। ਮੈਂ ਦੱਸ ਦਵਾਂ ਸਾਰਿਆਂ ਵਾਸਤੇ ਕਿ ਕੈਮਲਾ ਹੈਰਿਸ ਨੇ ਸਹੁੰ ਚੁੱਕੀ ਸੀ ਅਟਾਰਨੀ ਜਨਰਲ ਦੀ ਜਨਵਰੀ 3, 2011 ਨੂੰ, ਠੀਕ ਹੈ ਜੀ। ਇਹ ਕੇਸ ਦਾ ਜਿਹੜਾ ਨਿਪਟਾਰਾ ਹੋਇਆ ਆ, ਜਦੋਂ ਇਹ ਕੇਸ ਦਾ ਜਿਹੜਾ ਨਿਪਟਾਰਾ, ਜਿਹੜੀ ਇਹਦੀ ਸੈਟਲਮੈਂਟ ਹੋਈ ਆ $2,95,000 ਦੀ, ਉਹ ਅਗਸਤ 10, 2011 ਨੂੰ ਹੋਈ ਆ ਜੀ। ਸੋ ਕੈਮਲਾ ਹੈਰਿਸ ਦਫ਼ਤਰ ਦੇ ਵਿੱਚ ਉਸ ਵੇਲੇ ਸਿਰਫ 7 ਮਹੀਨੇ ਸੀਗੀ ਜਿਸ ਵੇਲੇ ਇਹ ਕੇਸ ਡਿਸਾਈਡ ਹੋਇਆ, ਜਦਕਿ ਜੈਰੀ ਬ੍ਰਾਊਨ 2007 ਤੋਂ ਲੈ ਕੇ ਤੇ 2011 ਦੀ ਜਨਵਰੀ ਤੱਕ ਉਹ ਅਟਰਨੀ ਜਨਰਲ ਸੀ, ਅਤੇ ਇਹ ਕੇਸ 2009 'ਚ ਸ਼ੁਰੂ ਹੋਇਆ। ਸੋ 2 ਸਾਲ ਇਹ ਕੇਸ ਅਟਰਨੀ ਜਨਰਲ ਜੈਰੀ ਬ੍ਰਾਊਨ ਥੱਲੇ ਰਿਹਾ ਆ। ਜੇ ਜੀ ਕੋਈ ਇਸ ਕੇਸ ਦਾ ਨਾਂ ਵਾਰ ਗਲਤ ਆ ਤੇ ਉਹ ਜੈਰੀ ਬ੍ਰਾਊਨ ਆ, ਨਾ ਕਿ ਕੈਮਲਾ ਹੈਰਿਸ। ਜੀ ਕੈਮਲਾ ਹੈਰਿਸ ਨੇ ਸਗੋਂ ਇਹ ਚੀਜ਼ ਨੂੰ ਸੈਟਲਮੈਂਟ ਦੇ ਰੂਪ ਦੇ ਵਿੱਚ ਲੈ ਕੇ ਆਂਦਾ ਵੀ ਨਹੀਂ ਤੁਸੀਂ ਸਹੀ ਆ, ਅਸੀਂ ਗਲਤ ਆ, ਤੇ ਲੈਟਸ ਡੂ ਅ ਸੈਟਲਮੈਂਟ, ਠੀਕ ਹੈ ਜੀ। ਜੀ ਇਹ ਸ਼ੀ ਵਾਸ ਦ ਪਾਵਰ ਬ੍ਰੋਕਰ, ਸ਼ੀ ਵਾਸ ਇਹ ਮਿਡਲ ਗਰਾਊਂਡ ਲੈ ਕੇ ਆਈ ਕਿ ਆ ਚੀਜ਼ ਗਲਤ ਹੋਈ, ਮੇਰੇ ਦਫ਼ਤਰ ਦੇ ਵਿੱਚ ਕੇਸ ਫਾਈਲ ਹੈਗਾ, ਮੈਂ ਇਹਨੂੰ ਸੈਟਲਮੈਂਟ ਬਣਾਵਾਂ। ਉਹਨੇ ਆਪਣੇ ਆਉਂਦਿਆਂ ਸਾਰ 8 ਮਹੀਨਿਆਂ ਦੇ ਵਿੱਚ, 7 ਮਹੀਨੇ ਦੇ ਵਿੱਚ ਉਹਨੇ ਸੈਟਲਮੈਂਟ ਕਰਾ ਦਿੱਤੀ, ਜਦਕਿ ਇਸ ਕੇਸ 3 ਸਾਲ ਚੱਲਦਾ ਰਿਹਾ ਉਸ ਤੋਂ ਪਹਿਲਾਂ 2.5 ਸਾਲ। ਜੀ ਮਨਸਿਮਰਨ ਜੀ, ਆਮ ਸੋ ਗਲੈਡ ਤੁਸੀਂ ਇਸ ਚੀਜ਼ ਦੇ ਵਿੱਚ ਥੋੜ੍ਹੀ ਜਿਹੀ ਚਾਨਣ ਪਾ ਕੇ ਸਾਨੂੰ ਕਲੈਰਿਟੀ ਦਿੱਤੀ, ਬਿਕੋਜ਼ ਇਹ ਚੀਜ਼ ਮੈਨੂੰ ਨਹੀਂ ਲੱਗਦਾ ਕਿ ਮਾਮੂਲੀ ਐਵਰੇਜ ਸਿਟੀਜ਼ਨ ਨੂੰ ਪਤਾ ਸੀ, ਖਾਸ ਕਰਕੇ ਸਾਡੀ ਸਿੱਖ ਕਮਿਊਨਿਟੀ ਵਿੱਚ ਜਿੱਥੇ ਇੰਨੀ ਜ਼ਿਆਦਾ ਰੂਮਰਸ ਇਸ ਚੀਜ਼ ਨੂੰ ਲੈ ਕੇ ਫੈਲਾਏ ਜਾ ਰਹੇ ਆ। ਬਟ ਅਗਰ ਤੁਸੀਂ ਕੁਛ ਸ਼ਬਦਾਂ 'ਚ ਸਿਰਫ ਇਹ ਕਹਿਣਾ ਹੋਏ ਕਿ ਕਿਸ ਤਰ੍ਹਾਂ ਡੈਮੋਕ੍ਰੈਟਿਕ ਪਾਰਟੀ, ਜੋ ਤੁਹਾਡਾ ਐਕਸਪੀਰੀਅੰਸ ਰਿਹਾ ਹੈ, ਮਾਈਨੋਰਿਟੀ ਰਾਈਟਸ ਅਤੇ ਖਾਸ ਕਰਕੇ ਇਹੋ ਜਿਹੀ ਪ੍ਰੋਟੈਕਸ਼ਨਸ ਨੂੰ ਸੇਫਗਾਰਡ ਕਰਦੀ ਹੈ, ਉਹਦੇ ਬਾਰੇ ਤੁਸੀਂ ਕੀ ਸਾਨੂੰ ਦੱਸ ਸਕਦੇ ਹੋ? ਦੇਖੋ, ਮੈਂ ਆਪਣੀ ਪੰਜਾਬੀ ਜਿਹੜੀ ਜਨਤਾ, ਜਿਹੜੀ ਸਾਡੀ ਜਿਹੜੇ ਪਿਆਰੇ ਹੈ ਸਾਡੇ ਜਿਹੜੇ ਸੁਣ ਰਹੇ ਨੇ, ਉਹਨਾਂ ਨੂੰ ਇਹ ਦਰਖਾਸਤ ਕਰੂੰਗਾ ਕਿ ਅਮਰੀਕਨ ਇਤਿਹਾਸ ਜ਼ਰੂਰ ਪੜ੍ਹੋ। ਮੈਂ ਇੱਕ ਸਰਵੇਖਣ ਨਹੀਂ ਕਹਾਂ ਤੁਹਾਨੂੰ ਦੇਣ ਲੱਗਾ ਹਾਂ, 1960 ਤੋਂ ਲੈ ਕੇ, ਸਗੋਂ ਐਕਚੁਅਲੀ ਲੈਟ ਮੀ ਗੋ ਬੈਕ, 1920 ਤੋਂ ਲੈ ਕੇ ਗ੍ਰੇਟ ਡਿਪਰੈਸ਼ਨ ਤੋਂ ਲੈ ਕੇ ਅੱਜ ਤੱਕ ਇੱਕੋ ਪਾਰਟੀ ਰਹੀ ਹੈ ਜਿਸ ਪਾਰਟੀ ਨੇ ਲੋਕਾਂ ਦੇ ਹਿੱਤ ਵਾਸਤੇ ਹਮੇਸ਼ਾ ਨਿਯਮ ਲੈ ਕੇ ਆਉਂਦੇ ਨੇ ਅਤੇ ਕਾਨੂੰਨ ਲੈ ਕੇ ਆਉਂਦੇ ਨੇ, ਉਹ ਹੈ ਡੈਮੋਕ੍ਰੈਟਿਕ ਪਾਰਟੀ। ਜੇ ਤੁਸੀਂ ਅੱਜ ਸੀਟ ਬੈਲਟ ਲਾ ਰਹੇ ਹੋ ਤੁਹਾਡੀ ਸੇਫਟੀ ਵਾਸਤੇ, ਗੱਡੀਆਂ ਕਾਰਾਂ ਮੈਨੂਫੈਕਚਰ ਨੂੰ ਇਹ ਕਹਿਣ ਵਾਸਤੇ ਕਿ ਤੁਸੀਂ ਸੀਟ ਬੈਲਟ ਲਾਉਣੀ ਲਾਉਣੀ ਆ, ਇਹ ਡੈਮੋਕ੍ਰੈਟਿਕ ਪਾਰਟੀ ਸੀ। ਜੇ ਟਰੱਕਾਂ ਦੀ ਲੌਗ ਬੁੱਕ ਦੀ ਗੱਲ ਆਪਾਂ ਕਰੀਏ, 1970 ਤੋਂ ਲੈ ਕੇ ਜਦੋਂ ਤੋਂ DOT ਬਣੀ ਹੈ, DOT ਬਣੀ ਹੋਈ ਡੈਮੋਕ੍ਰੈਟਸ ਕਰਕੇ ਸੀਗੀ ਵੀ ਸੜਕ ਦੇ ਉੱਤੇ ਸਾਡੇ ਸਾਡੇ ਫੈਮਿਲੀ ਮੈਂਬਰਸ ਗੱਡੀਆਂ ਚਲਾਉਂਦੇ ਆ, ਤੁਰਦੇ ਆ, ਫਿਰਦੇ ਆ, ਤੇ ਜਿਹੜੀਆਂ ਗੱਡੀਆਂ ਦੇ ਸੇਫਟੀ ਰੈਗੂਲੇਸ਼ਨ ਹੋਵੇ, ਟਰੱਕਾਂ ਦੇ ਸੇਫਟੀ ਰੈਗੂਲੇਸ਼ਨ ਹੋਵੇ, ਜਿੰਨੀਆਂ ਵੀ ਅਸੀਂ ਰੈਗੂਲੇਸ਼ਨ ਦੀ ਗੱਲ ਕਰੀਏ ਜਿਹੜੀਆਂ ਸੇਫਟੀ ਨੂੰ ਮੱਦੇਨਜ਼ਰ ਰੱਖਦੀਆਂ ਨੇ, ਜਿਹੜੀਆਂ ਲੋਕਾਂ ਨੂੰ ਪ੍ਰੋਟੈਕਟ ਕਰਦੀਆਂ ਨੇ, ਲੋਕਾਂ ਦੇ ਸਿਵਲ ਲਿਬਰਟੀਜ਼ ਨੂੰ ਪ੍ਰੋਟੈਕਟ ਕਰਦੀਆਂ ਨੇ, ਲੋਕਾਂ ਦੇ ਸਿਵਲ ਰਾਈਟਸ ਨੂੰ ਪ੍ਰੋਟੈਕਟ ਕਰਦੀਆਂ ਨੇ। 1964 ਦੀ ਤੁਸੀਂ ਸਿਵਲ ਰਾਈਟਸ ਦੀ ਜੰਗ ਲਾ ਲਓ, ਜਿਹੜੀ ਸਿਵਲ ਰਾਈਟਸ ਦੀ ਇੱਥੇ ਸਿਵਲ ਮੁਹਿੰਮ ਹੋਈ ਸੀ ਤਾਂ ਕਿ ਜਿਹੜੇ ਸਾਡੇ
ਕਾਲੇ ਭੈਣ ਭਰਾ ਨੇ ਉਹ ਵੋਟ ਪਾ ਸਕਣ, ਉਹ ਵੀ ਇੱਕ ਡੈਮੋਕਰੈਟਸ ਨੇ ਹੀ ਸਿਰ ਲਿਆਂਦਾ ਸੀਗਾ ਕਿ ਹੁਣ ਤੋਂ ਇਹ ਅਸੀਂ ਨਹੀਂ ਕਰਾਂਗੇ ਕਿ ਅਸੀਂ ਸਕਿਨ ਦੇ ਬੇਸ ਦੇ ਉੱਤੇ, ਰੇਸ ਦੇ ਬੇਸ ਦੇ ਉੱਤੇ ਵੋਟ ਨਹੀਂ ਪਾਉਣ ਦੇਵਾਂਗੇ, ਇਹ ਵੀ ਡੈਮੋਕਰੈਟਸ ਨੇ ਹੀ ਲੈ ਕੇ ਸ਼ੁਰੂ ਕੀਤਾ ਸੀਗਾ। ਸੋ ਅੱਜ ਤੱਕ ਦੁਨੀਆ ਨੂੰ ਲੋਕਾਂ ਨੂੰ, ਜਿਸ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਆਈ ਆ, ਸਿਵਲ ਰਾਈਟਸ ਦੀ ਗੱਲ ਆਈ ਆ, ਉਹ ਡੈਮੋਕਰੈਟਿਕ ਪਾਰਟੀ ਨੇ ਕੀਤਾ ਆ। ਐਂਡ ਯਾਦ ਰੱਖਿਓ, K-12 ਜਿਹੜੀ ਜਿਹੜਾ ਸਕੂਲ ਸਾਡਾ ਫ੍ਰੀ ਆ ਇੱਥੇ, ਉਹ ਵੀ ਡੈਮੋਕਰੈਟਸ ਨੇ ਕਰਾਇਆ ਸੀਗਾ। ਐਂਡ ਰਿਪਬਲਿਕਨਸ ਨੇ ਉਦੋਂ ਤੋਂ ਲੈ ਕੇ ਅੱਜ ਤੱਕ ਹਰੇਕ ਇਹੋ ਜਿਹੀ ਅਗਾਂਹ ਵਧੂ ਸੋਚ ਦੇ ਖਿਲਾਫ ਹੀ ਕੰਮ ਕੀਤਾ ਆ, ਐਂਡ ਅੱਜ ਵੀ ਕਰ ਰਹੇ ਨੇ। ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਤੁਸੀਂ ਗੱਲ ਕੀਤੀ ਵੀ ਸਾਡੀ ਕਮਿਊਨਿਟੀ ਨੂੰ ਨਹੀਂ ਬਹੁਤਾ ਪਤਾ ਹੈਗਾ, ਇਹ ਥੈਂਕ ਯੂ ਉਹ ਲੋਕਾਂ ਦਾ ਜਿਹੜੇ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਜਿਹੜੇ ਕੁਛ ਕੁ ਬਿਜ਼ਨਸਮੈਨ ਆਪਣੀ ਜੇਬ ਲਾਈਨ ਕਰਨ ਵਾਸਤੇ ਸਿੱਖ ਨੇ, ਦਸਤਾਰਾਂ ਬੰਨੀਆਂ ਹੋਈਆਂ ਨੇ, ਹੈਗੇ ਉਹ ਪੰਜਾਬੀ ਹੋਈ ਨੇ, ਪਰ ਉਹ ਆਪਣੇ ਨਿੱਜੀ ਸਵਾਰਥ ਦੇ ਵਾਸਤੇ, ਆਪਣੀ ਨਿੱਜੀ ਪ੍ਰਧਾਨਗਿਰੀ ਵਾਸਤੇ, ਲੋਕਾਂ ਦੇ ਵਿੱਚ ਵਾਹ ਵਾਹ ਵਾਸਤੇ ਉਹ ਰਿਪਬਲਿਕਨ ਪਾਰਟੀ ਦੇ ਪਿੱਛੇ ਲੋਕਾਂ ਨੂੰ ਜੋੜ ਰਹੇ ਨੇ, ਪਰ ਲੋਕੀ ਜੁੜਨ ਵਾਲੇ ਨਹੀਂ ਗੇ, ਲੋਕੀ ਸੂਝਵਾਨ ਨੇ, ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਆ ਕਿ ਹੋ ਰਿਹਾ ਸੱਚ ਕੀ ਆ, ਇੰਨੀ ਛੇਤੀ ਰਿਪਬਲਿਕਨ ਸਿੱਖਾਂ ਦੇ ਨਾਲ ਨਾਂ ਨਹੀਂ ਜੁੜਨ ਲੱਗਾ। ਜੀ ਮਨਸਿਮਰਨ ਜੀ, ਤੁਸੀਂ ਜਿਸ ਪਾਸੇ ਜਾ ਰਹੇ ਹੋ, ਮੈਂ ਬਿਲਕੁਲ ਉਸ ਪਾਸੇ ਹੀ ਕਨਵਰਸੇਸ਼ਨ ਨੂੰ ਕੰਟੀਨਿਊ ਕਰਨਾ ਚਾਹੁੰਦੀ ਹਾਂ। ਸੋਸ਼ਲ ਬੈਨੀਫਿਟਸ ਅਤੇ ਸੇਫਟੀ ਨੈੱਟ ਨੂੰ ਲੈ ਕੇ ਥੋੜ੍ਹੀ ਜਿਹੀ ਮੈਂ ਤੁਹਾਡੇ ਲਈ ਸਵਾਲ ਰੱਖਣਾ ਚਾਹੁੰਦੀ ਹਾਂ, ਬਟ ਇੱਥੇ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ, ਤੁਸੀਂ ਕਿੱਥੇ ਨਾ ਜਾਓ। ਵਿਊਅਰਸ, ਤੁਸੀਂ ਵੀ ਬਿਲਕੁਲ ਇਸ ਤਰ੍ਹਾਂ ਬਣੇ ਰਹੋ, ਪ੍ਰੋਗਰਾਮ ਲਾਈਵ ਜਾਰੀ ਹੋਏਗਾ, ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਇੱਕ ਵਾਰੀ ਫਿਰ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਅਤੇ ਗੱਲ ਹੋ ਰਹੀ ਹੈ ਕਿ ਕੀ ਇਸ਼ੂਜ਼ ਹਨ ਜਿਹਦੇ ਉੱਤੇ ਸਿੱਖ ਵੋਟਰ ਕਮਿਊਨਿਟੀ ਨੂੰ ਵੰਡਿਆ ਜਾ ਰਿਹਾ, ਕਿੱਥੇ ਡੈਮੋਕਰੈਟਿਕ ਸਪੋਰਟ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ, ਐਂਡ ਕਿੱਥੇ ਰਿਪਬਲਿਕਨ ਸਪੋਰਟ, ਐਂਡ ਕਿਉਂ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਾਡੇ ਨਾਲ ਐਡਰੈਸ ਕਰਨ ਲਈ ਜੁੜੇ ਹਨ ਮਿਸਟਰ ਮਨਸਿਮਰਨ ਸਿੰਘ ਕਾਲੋਂ ਫਰੋਮ ਵਰਜੀਨੀਆ, ਜੋ ਥੋੜ੍ਹੀ ਜਿਹੀ ਕਲੈਰਿਟੀ ਦੇ ਰਿਹਾ ਸਾਨੂੰ ਇਨ ਇਸ਼ੂਜ਼ ਨੂੰ ਲੈ ਕੇ। ਮਨਸਿਮਰਨ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ। ਮਨਸਿਮਰਨ ਜੀ, ਤੁਸੀਂ ਬ੍ਰੇਕ ਜਾਣ ਤੋਂ ਪਹਿਲੇ ਸਾਨੂੰ ਕਮੈਲਾ ਹੈਰਿਸ ਦੀ, ਜੋ ਤਰਲੋਚਨ ਸਿੰਘ ਅਬਰੋਏ ਕੇਸ ਨੂੰ ਲੈ ਕੇ ਕੰਟਰੋਵਰਸੀ ਚੱਲ ਰਹੀ ਹੈ, ਖਾਸ ਕਰਕੇ ਸਿੱਖ ਕਮਿਊਨਿਟੀ ਦੇ ਵਿੱਚ ਜਿੱਥੇ ਸਾਡੇ ਸਿੱਖ ਪਹਿਚਾਣ ਦੇ ਸਿੱਖ ਹੱਕ ਦੀ ਗੱਲ ਆਉਂਦੀ ਹੈ, ਉਸ ਚੀਜ਼ 'ਤੇ ਤੁਸੀਂ ਬਹੁਤ ਹੀ ਸਿੰਪਲ ਤਰੀਕੇ ਨਾਲ ਸਾਨੂੰ ਦੱਸਿਆ ਕਿ ਕੀ ਹੋਇਆ। ਸੋ ਆਮ ਥੈਂਕਫੁਲ ਫੋਰ ਦੈਟ, ਬਟ ਤੁਸੀਂ ਥੋੜ੍ਹਾ ਜਿਹਾ ਗੱਲ ਕਰ ਰਹੇ ਸੀ ਕਿਸ ਤਰ੍ਹਾਂ ਡੈਮੋਕਰੈਟਿਕ ਪਾਰਟੀ ਟ੍ਰਡੀਸ਼ਨਲੀ ਇਸ ਕੰਟਰੀ ਦੇ ਵਿੱਚ ਇਤਿਹਾਸਿਕ ਤੌਰ 'ਤੇ ਉਹ ਪਾਰਟੀ ਰਹੀ ਹੈ ਜਿਹਨੇ ਸੋਸ਼ਲ ਜਾਂ ਸੇਫਟੀ ਨੈੱਟ, ਜਿਹਨੂੰ ਆਪਾਂ ਕਹਿੰਦੇ ਹਾਂ, ਜੋ ਸੇਫਟੀ ਨੈੱਟ ਪ੍ਰੋਗਰਾਮਸ ਇੱਥੇ ਹੈਗੇ ਗਵਰਨਮੈਂਟ ਵੱਲੋਂ, ਭਾਵੇਂ ਤੁਸੀਂ ਸੋਸ਼ਲ ਸਿਕਿਉਰਿਟੀ ਕਹਿ ਲਓ, ਮੈਡੀਕੇਅਰ, ਮੈਡੀਕੇਡ, ਵੈਲਫੇਅਰ ਬੈਨੀਫਿਟਸ, ਇਹੋ ਜਿਹੀ ਚੀਜ਼ਾਂ ਦੇ ਉਹ ਪ੍ਰਪੋਨੈਂਟਸ ਰਹੇ ਹਨ, ਬਟ ਅੱਜ ਦੀ ਡੇਟ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਕਨਫਿਊਜ਼ਨ ਹੈ ਵੋਟਰ ਬੇਸ ਦੇ ਵਿੱਚ। ਇਨਫੈਕਟ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਪਿਛਲੇ ਹਫ਼ਤੇ ਹੀ ਸਾਡੇ ਇੱਕ ਕਾਲਰ ਨੇ ਕਾਲ ਕਰਕੇ ਸਾਨੂੰ ਕਿਹਾ ਕਿ ਦੇਖੋ ਜੀ, ਮੈਂ ਸੀਨੀਅਰ ਸਿਟੀਜ਼ਨ ਹੈਗਾ, ਸਾਡੀ ਪੂਰੀ ਜ਼ਿੰਦਗੀ ਆਪਾਂ ਕੰਟਰੀਬਿਊਟ ਕਰਦੇ ਹਾਂ ਸੋਸ਼ਲ ਸਿਕਿਉਰਿਟੀ ਦੇ ਵਿੱਚ, ਮੈਡੀਕੇਡ ਦੇ ਵਿੱਚ ਪੈਸੇ ਪਾਉਂਦੇ ਹਾਂ, ਅਤੇ ਹੁਣ ਡੈਮੋਕਰੈਟਿਕ ਪਾਰਟੀ ਦੇ ਮਿਸਮੈਨੇਜਮੈਂਟ ਕਰਕੇ ਇਹ ਫੰਡਸ ਖਤਮ ਹੋਣ ਵਾਲੇ ਹੈ, ਅਤੇ ਸਾਡਾ ਕੀ ਹੋਏਗਾ, ਇਸ ਕਰਕੇ ਮੈਂ ਰਿਪਬਲਿਕਨ ਵੋਟ ਪਾ ਰਿਹਾ। ਇਸ ਤਰ੍ਹਾਂ ਦੇ ਬਿਲੀਫ, ਇਸ ਤਰ੍ਹਾਂ ਦੇ ਓਪੀਨੀਅਨ ਰੱਖਣ ਵਾਲੇ ਜੋ ਸਾਡੇ ਦਰਸ਼ਕ ਸੁਣ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਭੈਣੇ ਮੇਰੀ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਮੇਰੀ ਦਰਖਾਸਤ ਆ, ਪਲੀਜ਼ ਪਲੀਜ਼ ਜਾਣਕਾਰੀ ਹਾਸਲ ਕਰੋ ਕਿ ਸੱਚ ਕੀ ਹੈ। ਹਾਸੋਹੀਣੀ ਗੱਲ ਇਸ ਕਰਕੇ ਹੈ ਕਿਉਂਕਿ ਇਹ ਸੱਚ ਬਿਲਕੁਲ ਵੀ ਨਹੀਂ ਗਾ, ਇਹ 110% ਗੱਲ ਝੂਠੀ ਹੈ ਜੀ। 2019 ਦੇ ਵਿੱਚ ਜਿਹੜਾ ਰਿਪਬਲਿਕਨਸ ਨੇ ਟੈਕਸ ਕੱਟ ਪੇਸ਼ ਕੀਤਾ, ਜਿਹੜਾ ਨਵਾਂ ਬਜਟ ਪੇਸ਼ ਕੀਤਾ, ਜਿਹਦੇ ਵਿੱਚ ਕਿ ਟ੍ਰਿਲੀਅਨਸ ਆਫ ਡਾਲਰਸ, ਜਿਹੜਾ ਕਿ ਜੇ ਮੈਂ ਗਲਤ ਨਾ ਹੋਵਾਂ ਤੇ 1.9 trillion dollar ਦਾ ਟੈਕਸ ਕੱਟ 1% of 10% ਉਤਲੀ ਕਲਾਸ ਨੂੰ ਦਿੱਤਾ। ਐਂਡ ਇਹ ਉਹ ਲੋਕ ਨੇ ਜਿਨ੍ਹਾਂ ਦੇ ਯਾਰਟ ਕਲੱਬ ਨੇ, ਇਹ ਉਹ ਲੋਕ ਨੇ ਜਿਨ੍ਹਾਂ ਜਿਹੜੇ ਨਿਊਯਾਰਕ ਦੇ ਵਿੱਚ ਤੁਹਾਡੇ ਸਕਾਈ ਸਕ੍ਰੇਪਰ ਜਿਨ੍ਹਾਂ ਦੇ ਹੈਗੇ ਨੇ, ਜਾਂ ਇਹ ਉਹ ਫਾਰਮਰ ਨੇ ਜਿਨ੍ਹਾਂ ਦੇ ਕੋਲ ਲੱਖਾਂ ਏਕੜ ਜ਼ਮੀਨ ਦੇ ਫਾਰਮ ਨੇ, ਇਹ ਆਮ ਇਨਸਾਨ ਨਹੀਂ ਹੈਗਾ, ਇਹ ਸਾਡੀ ਕਮਿਊਨਿਟੀ ਦੇ ਵਿੱਚ ਜਿਹੜੇ ਬਿਹਤਰੀਨ ਬਿਜ਼ਨਸਮੈਨ ਨੇ, ਉਹਨਾਂ ਤੋਂ ਤਕਰੀਬਨ 40% or 50% ਵੱਧ ਰਿਚ ਲੋਕ ਨੇ, ਇਹ ਸਾਡੀ ਕਮਿਊਨਿਟੀ ਦੇ ਵਿੱਚ ਉਹ ਲੋਕ ਨਹੀਂ ਹੈਗੇ ਜਿਸ ਤਰੀਕੇ ਦੀ ਆਪਾਂ ਰਿਚਨੈਸ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਨੂੰ ਟੈਕਸ ਕੱਟ ਦਿੱਤਾ। ਮੈਂ ਉਸ ਟੈਕਸ ਕੱਟ ਦਾ ਤਾਂ ਜ਼ਿਕਰ ਕਰ ਰਿਹਾ ਕਿਉਂਕਿ ਉਸ ਟੈਕਸ ਕੱਟ ਦੇ ਜ਼ਰੀਏ ਹੀ ਟਰੰਪ ਦੀ ਰਿਪਬਲਿਕਨ ਸੈਨੇਟ ਨੇ ਐਂਡ ਟਰੰਪ ਨੇ ਸੋਸ਼ਲ ਸਿਕਿਉਰਿਟੀ ਬੈਨੀਫਿਟਸ
ਕਿਸ ਤਰੀਕੇ ਨਾਲ ਚੱਲਦੇ ਨੇ ਉਹ ਵੀ ਮੈਂ ਥੋੜੇ ਦੱਸ ਦਵਾਂ ਕਿ ਜੀ ਸੋਸ਼ਲ ਸਿਕਿਉਰਿਟੀ ਬੈਨੀਫਿਟਸ ਚੱਲਦੇ ਨੇ ਕਿ ਤੁਸੀਂ ਸਾਰੀ ਉਮਰ ਪੇ ਕਰਦੇ ਹੋ, ਜਦੋਂ ਤੁਸੀਂ ਰਿਟਾਇਰ ਹੁੰਦੇ ਆ ਤੇ ਸਾਡੀ ਜਨਰੇਸ਼ਨ ਦੇ ਲੋਕ ਜਦੋਂ ਕੰਮ ਕਰਦੇ ਨੇ ਤੇ ਅਸੀਂ ਪੇ ਕਰਦੇ, ਠੀਕ ਆ? ਸੋ ਤੁਸੀਂ ਆਪਣੇ ਆਪ ਲਈ ਪੇ ਨਹੀਂ ਕਰਦੇ, ਬੇਬੀ ਬੂਮਰ ਜਨਰੇਸ਼ਨ ਨੇ ਆਪਣੇ ਆਪ ਵਾਸਤੇ ਪੇ ਕੀਤਾ ਸੀ, ਲੇਕਿਨ ਹੁਣ ਕਰੰਟ ਵਰਕਿੰਗ ਜਨਰੇਸ਼ਨ ਤੁਹਾਡੇ ਵਾਸਤੇ ਪੇ ਕਰਦੀ ਆ। ਇਸ ਤਰੀਕੇ ਨਾਲ ਸਿਸਟਮ ਚੱਲਦਾ ਹੈ, ਠੀਕ ਆ? ਟਰੰਪ ਦੀ ਸੈਨੇਟ ਨੇ, ਰਿਪਬਲਿਕਨ ਸੈਨੇਟ ਨੇ ਅਤੇ ਇਸ ਵਾਈਟ ਹਾਊਸ ਨੇ ਸਿਰਫ 2 ਸਾਲ ਪਹਿਲਾਂ ਅਤੇ ਫਿਰ ਬੁਸ਼ ਨੇ 2000 ਤੋਂ ਲੈ ਕੇ 2008 ਤੱਕ ਰਿਪਬਲਿਕਨ ਪ੍ਰੈਜ਼ੀਡੈਂਟਸ ਨੇ ਸੋਸ਼ਲ ਸਿਕਿਉਰਿਟੀ ਦੇ ਜਿਹੜੇ ਫਿਊਚਰ ਜਿਹੜੀ ਉਸਦੀ ਇਨਕਮ ਸੀਗੀ, ਆਮਦ ਸੀਗੀ, ਉਸ ਆਮਦ ਦੇ ਵਿੱਚੋਂ ਪੈਸੇ ਖਰਚ ਕੇ ਮਿਲਟਰੀ ਬਜਟ ਨੂੰ ਪੈਸੇ ਦਿੱਤੇ ਅਤੇ ਸਭ ਤੋਂ ਰਿਚ ਕਲਾਸ ਨੂੰ ਟੈਕਸ ਕੱਟ ਦਿੱਤੇ ਵੀ ਤੁਸੀਂ ਟੈਕਸ ਨਾ ਦਿਓ, ਸਾਡੇ ਕੋਲ ਆਹ ਪੈਸੇ ਹੈਗੇ ਨੇ। ਸੋ ਤੁਹਾਡੇ ਸੋਸ਼ਲ ਸਿਕਿਉਰਿਟੀ ਬੈਨੀਫਿਟਸ ਨੂੰ ਜੇ ਢਾਹ ਲੱਗੀ ਆ ਤੇ ਬਜ਼ੁਰਗੋ, ਉਹ ਰਿਪਬਲਿਕਨ ਸੈਨੇਟ ਦੇ ਕਰਕੇ ਤੇ ਟਰੰਪ ਦੇ ਕਰਕੇ ਹੀ ਲੱਗੀ ਆ। ਇਸ ਤੋਂ ਪਹਿਲਾਂ ਬੁਸ਼ ਨੇ ਉਹ ਸੇਮ ਢਾਹ ਲਾਈ ਸੀ। ਅੱਜ ਤੱਕ ਜਿੰਨੀ ਵਾਰੀ ਵੀ ਸੋਸ਼ਲ ਸਿਕਿਉਰਿਟੀ ਬੈਨੀਫਿਟਸ, ਮੈਡੀਕੇਅਰ ਬੈਨੀਫਿਟਸ, ਮੈਡੀਕੇਡ ਬੈਨੀਫਿਟਸ, ਜਿੰਨੇ ਵੀ ਬੈਨੀਫਿਟਸ ਆਪਾਂ ਲਾਉਂਦੇ ਹਾਂ, ਇੱਥੋਂ ਤੱਕ ਕਿ ਅਪਾਹਿਜ ਬੱਚਿਆਂ ਦੇ ਜਿਹੜੇ ਬੈਨੀਫਿਟਸ ਹੁੰਦੇ ਨੇ, ਜਿਹੜੇ ਡਿਸਬਿਲਿਟੀਜ਼ ਵਾਲੇ ਹੁੰਦੇ ਨੇ, ਉਹਨਾਂ ਬੈਨੀਫਿਟਸ ਨੂੰ ਵੀ ਢਾਹ ਲਾਉਣ ਵਾਲੇ ਰਿਪਬਲਿਕਨ ਹੀ ਰਹੇ ਨੇ। ਇਸ ਚੀਜ਼ ਨੂੰ ਤੁਸੀਂ ਕਿਤੇ ਵੀ ਸਰਚ ਕਰ ਸਕਦੇ ਹੋ, ਕਿਸੇ ਵੀ ਜਿਹੜੇ ਵੀ ਇਕਨੋਮਿਕਸ ਚਾਰ ਨੂੰ ਪੁੱਛ ਸਕਦੇ ਹੋ। ਇਹ ਚੀਜ਼ 100% ਸੱਚ ਆ ਕਿ ਜਿੰਨੇ ਬੈਨੀਫਿਟਸ ਨੇ ਸਾਰਿਆਂ ਨੂੰ ਜੇ ਢਾਹ ਲਾਈ ਆ, ਇਹਨਾਂ ਦੀ ਜੇ ਤੁਸੀਂ ਪੂੰਜੀ ਦੇ ਵਿੱਚੋਂ, ਖਜ਼ਾਨੇ ਦੇ ਵਿੱਚੋਂ, ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢ ਕੇ ਤੇ ਵੱਡੇ ਲੋਕਾਂ ਨੂੰ ਟੈਕਸ ਕੱਟ ਦਿੱਤੇ ਨੇ, ਮਿਲਟਰੀ ਬਜਟ ਦੇ ਵਿੱਚ ਪੈਸਾ ਸੁੱਟਿਆ ਆ, ਉਹ ਰਿਪਬਲਿਕਨਸ ਨੇ ਹੀ ਸੁੱਟਿਆ ਆ, ਉਹ ਡੈਮੋਕ੍ਰੈਟਸ ਨੇ ਨਹੀਂ ਸੁੱਟਿਆ। ਸਗੋਂ FDR, ਫਰੈਂਕਲਿਨ ਡੈਲਾਨੋ ਰੂਜ਼ਵੈਲਟ ਦੀ ਪ੍ਰੈਜ਼ੀਡੈਂਸੀ ਦੌਰਾਨ ਇਹ ਸੋਸ਼ਲ ਸਿਕਿਉਰਿਟੀ ਪ੍ਰੋਗਰਾਮ ਬਣਾਇਆ ਗਿਆ। ਇਹ ਤੇ ਬਣਾਇਆ ਹੀ ਪਿਆਰੇ ਉਹ ਡੈਮੋਕ੍ਰੈਟਸ ਨੇ ਆ, ਐਂਡ ਰਿਪਬਲਿਕਨਸ ਨੇ ਉਸ ਵੇਲੇ ਵੀ ਡੈਮੋਕ੍ਰੈਟਸ ਦੇ ਖਿਲਾਫ ਕੰਮ ਕੀਤਾ ਸੀਗਾ ਵੀ ਇਹ ਸਾਨੂੰ ਨਹੀਂ ਲੋੜ ਹੈਗੀ ਵੀ ਲੋਕੀ ਆਪਣੀ ਜਿਹੜੀ ਸੇਵਿੰਗ ਆ ਖੁਦ ਕਰਨਗੇ। ਲੇਕਿਨ ਇੱਕ ਗੱਲ ਹੋਰ ਮੈਂ ਵਿੱਚ ਦੱਸ ਦਵਾਂ, ਮੈਂ ਇੱਕ ਕਨੈਕਸ਼ਨ ਬਣਾਉਣਾ ਚਾਹੁੰਦਾ ਹਾਂ ਮੇਰੇ ਬਜ਼ੁਰਗਾਂ ਦੀ ਜਿਹੜੀ ਕਤਾਰ, ਜਿਹੜੀ ਵੋਟਰਸ ਹੈਗੇ ਨੇ, ਜਿਹੜੇ ਬਜ਼ੁਰਗੋ, ਜਿੱਦਾਂ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਮੋਦੀ ਇਸ ਵੇਲੇ ਜਿਹੜਾ ਸੱਜੇ ਪੱਖੀ, ਜਿਹੜਾ ਆਪਾਂ ਜਿਹਨੂੰ ਆਪਾਂ ਕੰਜ਼ਰਵੇਟਿਵ ਕਹਿੰਦੇ ਹਾਂ, ਤੰਗ ਸੋਚ ਕਹਿੰਦੇ ਹਾਂ, ਜਾਂ ਆਪਾਂ ਫਾਈਨੈਂਸ਼ਲੀ ਕੰਜ਼ਰਵੇਟਿਵ ਕਹਿੰਦੇ ਹਾਂ, ਉਹ ਸੋਚ ਦੇ ਮਾਲਕਾਂ ਨੇ ਜਿਵੇਂ ਹਿੰਦੁਸਤਾਨ ਦੀ ਰੇਲਵੇਜ ਦਿੱਤੀ ਆ, ਜਿਸ ਤਰੀਕੇ ਨਾਲ ਉਹ ਕਿਸਾਨਾਂ ਨੂੰ ਵੇਚ ਰਹੇ ਨੇ, ਵੱਡੀਆਂ ਕੰਪਨੀਆਂ ਨੂੰ ਸਰਕਾਰੀ ਕੰਮਾਂ ਦੇ ਵਾਸਤੇ ਕੰਟਰੈਕਟ ਦੇ ਰਹੇ ਨੇ, ਇਹ ਸਾਰਾ ਕੁਛ ਉਹਨਾਂ ਨੇ ਸਿੱਖਿਆ ਆ ਅਮੈਰੀਕਨ ਰਿਪਬਲਿਕਨਸ ਦੇ ਕੋਲੋਂ। ਅਮੈਰੀਕਨ ਰਿਪਬਲਿਕਨਸ ਨੇ ਇਹੀ ਕੰਮ ਰੇਲ ਰੋਡ ਦੇ ਨਾਲ ਕੀਤਾ ਸੀਗਾ 1960 ਦੇ ਵਿੱਚ, ਇਹੀ ਕੰਮ ਸਕੂਲਾਂ ਦੇ ਨਾਲ ਕੀਤਾ ਸੀਗਾ 1917 ਦੇ ਵਿੱਚ, ਇਹੀ ਕੰਮ 1917 ਦੇ ਵਿੱਚ ਰਿਪਬਲਿਕਨਸ ਨੇ ਇੱਥੇ ਫਾਰਮਰਸ ਦੇ ਨਾਲ ਕੀਤਾ ਸੀਗਾ, ਐਂਡ ਅੱਜ ਉਹ ਉੱਥੇ ਹਿੰਦੁਸਤਾਨ 'ਚ ਕਰ ਰਹੇ ਨੇ। ਇਹ ਉਹੀ ਪਾਰਟੀ ਆ, ਇੱਥੇ ਟਰੰਪ ਨੂੰ ਵੋਟ ਪਾਉਣੀ ਉੱਥੇ ਮੋਦੀ ਨੂੰ ਵੋਟ ਪਾਉਣ ਦੇ ਬਰਾਬਰ ਆ, ਇੱਥੇ ਰਿਪਬਲਿਕਨ ਨੂੰ ਸਪੋਰਟ ਕਰਨਾ ਉੱਥੇ ਬੀਜੇਪੀ ਨੂੰ ਸਪੋਰਟ ਕਰਨ ਦੇ ਬਰਾਬਰ ਆ। ਮੈਂ ਤਾਂ ਨਹੀਂ ਕਹਿ ਰਿਹਾ ਕਿ ਮੇਰੀਆਂ ਗੱਲਾਂ ਸੁਣ ਕੇ ਕੋਈ ਭਾਵੁਕ ਹੋ ਜਾਵੇ ਜਾਂ ਮੇਰੀਆਂ ਗੱਲਾਂ ਸੁਣ ਕੇ ਕੋਈ ਗੁੰਮਰਾਹ ਹੋ ਜਾਵੇ, ਮੈਂ ਤੁਹਾਨੂੰ ਸਿਰਫ ਸੱਚ ਦੱਸ ਰਿਹਾ ਹਾਂ। ਜੇ ਤੁਸੀਂ ਮੋਦੀ ਜਾਂ ਟਰੰਪ ਦੇ ਜੇ ਤੁਸੀਂ ਮੋਦੀ ਜਾਂ ਬੀਜੇਪੀ ਦੇ ਸਪੋਰਟਰ ਹੈਗੇ ਹੋ, ਜੀ ਸੱਦ ਕੇ ਟਰੰਪ ਨੂੰ ਵੋਟ ਪਾਓ, ਪਰ ਜੇ ਤੁਸੀਂ ਉੱਥੇ ਇਹ ਚੀਜ਼ ਚਾਹੁੰਦੇ ਆ ਕਿ ਤੁਹਾਡਾ ਆਪਣਾ ਹੱਕ ਤੁਹਾਡੇ ਕੋਲ ਰਹੇ, ਤੇ ਇੱਥੇ ਵੀ ਚਾਹੁੰਦੇ ਆ ਕਿ ਇੱਥੋਂ ਦਾ ਹੱਕ ਤੁਹਾਡੇ ਆਪਣੇ ਕੋਲ ਰਹੇ, ਤੇ ਰਿਪਬਲਿਕਨਸ ਨੂੰ ਕਦੀ ਵੋਟ ਨਾ ਪਾਇਓ, ਇਹ ਤੁਹਾਡੇ ਖਿਲਾਫ ਕੰਮ ਕਰ ਰਹੇ ਨੇ, ਇਹਨਾਂ ਨੂੰ ਵੋਟ ਪਾਉਣਾ ਆਪਣੇ ਪੈਰ ਤੇ ਆਪ ਕੁਲਾੜੀ ਮਾਰਨ ਵਾਲੀ ਗੱਲ ਆ। ਜੀ ਮਨਸਿਮਰਨ ਜੀ, ਮੈਂ ਥੋੜ੍ਹਾ ਜਿਹਾ ਤੁਸੀਂ ਗੱਲ ਕੀਤੀ ਕਿ ਕਿਸ ਤਰ੍ਹਾਂ ਜੋ ਇੱਥੇ ਦੇ ਸਿਸਟਮ ਬਣਿਆ ਹੋਇਆ, ਜੋ ਇੱਥੇ ਦੀ ਡੈਮੋਕ੍ਰੈਟਿਕ ਪਾਰਟੀ ਦਾ ਪਲੇਟਫਾਰਮ ਰਿਹਾ ਇੰਨੇ ਸਾਲਾਂ ਤੋਂ, ਉਹ ਕਿਸ ਆਪਾਂ ਕਹਿ ਸਕਦੇ ਆਈਡੀਓਲੋਜੀ ਦੇ ਨਾਲ ਜੁੜਿਆ ਹੋਇਆ। ਕੁਛ ਲੋਕ ਇੱਦਾਂ ਵੀ ਕਹਿੰਦੇ ਕਿ ਦੇਖੋ ਜੀ, ਇਹਨਾਂ ਦੀ ਤਾਂ ਪੋਲਿਸੀਜ਼ ਬਹੁਤ ਸੋਸ਼ਲਿਸਟ ਹਨ, ਖਾਸ ਕਰਕੇ ਜੋ ਥੋੜ੍ਹੇ ਜ਼ਿਆਦਾ ਲਿਬਰਲ ਲੀਨਿੰਗ ਸਾਈਡ ਮੈਂਬਰਸ ਹੈਗੇ ਡੈਮੋਕ੍ਰੈਟਿਕ ਪਾਰਟੀ ਦੇ, ਉਹਨਾਂ ਨੂੰ ਸੋਸ਼ਲਿਸਟ ਦਾ ਕਰਾਰ ਦਿੱਤਾ ਗਿਆ ਹੈ ਕਿ ਇਹ ਤਾਂ ਸੋਸ਼ਲਿਜ਼ਮ ਦੀ ਤਰਫ ਕੰਟਰੀ ਨੂੰ ਲੈ ਕੇ ਜਾ ਰਿਹਾ ਹੈ, ਬਹੁਤ ਖਤਰਨਾਕ ਹੋ ਸਕਦਾ ਹੈ ਕੰਟਰੀ ਲਈ। ਅਤੇ ਜੋ ਸਾਡੇ ਬਜ਼ੁਰਗ ਹਨ ਉਹ ਇਹ ਵੀ ਕਹਿੰਦੇ ਕਿ ਸਾਨੂੰ ਯਾਦ ਹੈ ਉਹ ਦਿਨ ਇੰਡੀਆ ਦੇ ਵਿੱਚ ਸੋਸ਼ਲਿਜ਼ਮ ਕਿਸ ਤਰ੍ਹਾਂ ਸਾਡੀ ਲਾਈਵਸ ਨੂੰ ਕੰਟਰੋਲ ਕਰਦਾ ਸੀ, ਸਾਨੂੰ ਉਹ ਨਹੀਂ ਚਾਹੀਦਾ, ਕੈਪੀਟਲਿਜ਼ਮ ਸਾਡੇ ਲਈ ਵਧੀਆ ਕੰਮ ਕਰਦੀ ਹੈ, ਅਤੇ ਉਹ ਕੈਪੀਟਲਿਜ਼ਮ ਸਾਨੂੰ ਰਿਪਬਲਿਕਨ ਪਾਰਟੀ ਦੇ ਵਿੱਚ ਜ਼ਿਆਦਾ ਵੇਖਣ ਨੂੰ ਮਿਲਦੀ ਹੈ। ਇਹ ਜੋ ਸੋਸ਼ਲਿਜ਼ਮ ਦਾ ਟਾਈਟਲ ਦਰਜਾ ਦਿੱਤਾ ਗਿਆ ਹੈ, ਜੋ ਸਾਡੇ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਇਸ ਵੇਲੇ ਮੋਡਰੇਟਸ ਹਨ ਜਾਂ ਸੈਂਟਰਿਸਟ ਹਨ, ਉਹਨਾਂ ਲਈ ਵੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
मैं वेरी फ्रैंकली थोड़ा जा एक्सप्लेन करना चाहूंगा कि कम्युनिज्म की सी या सोशलिज्म की सी आपां उधर ना पाइए। मैं थोड़ा जा एक्सप्लेन करना कि अमेरिका दी हिस्ट्री की रही है। जे जी असीं सड़कां दे उत्ते अपनियां गड्डियां चलाउने आ ते ओह सड़क कच्ची मिट्टी दी नहीं गी, लुक पई आ, कंक्रीट पई आ, अमेरिका दे एडे वड्डे हाईवे चलदे ने, ये एक सोशलिस्ट चीज़ आ। साडे बच्चे किंडरगार्टन तो लैके 12वीं तक फ्री पढ़ते ने, ये एक सोशलिस्ट चीज़ आ। साडे बजुर्गों नूं सट पेट लगन ते या साडे बच्चों नूं सट पेट लगन ते या सानू माइग्रेन होण ते जे एक एम्बूलेंस बिना तुहानूं कोई खर्चा दित्तिआं तुहाडे घरों आ के चुक के लै के जाती है हस्पताल, तुहानूं 5 मिंटां च पहुँचाउंदी ते तुहाडी जान सेव करदी आ, वो एक सोशलिस्ट चीज़ आ। जिहड़ियां भी चीज़ां समाज दे विच असीं कहिंदे ने कि असीं पूल कर लईए, जिवें एक कह लो भी दो भरा ने इकट्ठे रह रहे ने घर दे विच, ओह घर दा बजट इकट्ठे पूल करदे ने, ओह भी एक सोशलिस्ट चीज़ आ। गल ये नहीं गी कि सोशलिज्म चंगी है कि नहीं, गल ये है कि सोशलिज्म दा म्याना किन्ना चाहिए आ तुहानूं। 10 ਦੇ ਵਿੱਚੋਂ ਤੁਹਾਨੂੰ 3-4-5 ਚੀਜ਼ਾਂ ਸੋਸ਼ਲਿਸਟਿਕ ਚਾਹੀਦੀਆਂ ਨੇ, ਤੁਹਾਨੂੰ 3-4-5 ਚੀਜ਼ਾਂ ਕੈਪੀਟਲਿਸਟਿਕ ਚਾਹੀਦੀਆਂ ਨੇ। ਸਮਾਜ ਜਿਹੜਾ ਆ ਉਹ ਗੱਠਜੋੜ ਨਾਲ ਬਣਦਾ ਆ। ਮੈਂ ਇੱਥੇ ਗੱਲ ਇੱਕ ਹੋਰ ਵੀ ਕਰਦਾ, ਆਈ ਰਿਸਪੈਕਟ ਰਿਪਬਲਿਕਨ, ਜਾਨ ਕੇਸਿਕ ਵਰਗੇ ਰਿਪਬਲਿਕਨਸ ਮੇਰੇ ਫੇਵਰਿਟ ਨੇ, ਠੀਕ ਆ। ਸੋ ਮੈਂ ਨਹੀਂ ਕਹਿੰਦਾ ਕਿ ਰਿਪਬਲਿਕਨਸ ਕਦੀ ਹੋਣ ਹੀ ਨਾ, ਡੈਮੋਕਰੈਟਸ ਤੇ ਰਿਪਬਲਿਕਨਸ ਦੀ ਜਿਹੜੀ ਆ ਇਹ ਨੋਕ ਝੋਕ ਚੱਲਦੀ ਰਹਿਣੀ ਆ। ਚਾਹੀਦਾ ਤੁਹਾਨੂੰ ਬੰਦੇ ਦੋਵੇਂ ਹੀ ਨੇ, ਪਰ ਤੁਹਾਨੂੰ ਚਾਹੀਦਾ ਇਹ ਹੈ ਕਿ ਕੰਪਰੋਮਾਈਜ਼ ਬਣਨ ਤੇ ਤੁਸੀਂ ਆਓ, ਵਿਚਕਾਰ ਆਓ, ਨਾ ਕਿ ਇੱਕ ਦੂਜੇ ਨੂੰ ਆਪਣੇ ਆਪਣੇ ਪਾਸੇ ਲਈ ਜਾਓ। ਜੀ ਦੂਜੀ ਗੱਲ ਇਹ ਹੈ ਕਿ ਅਮਰੀਕਾ ਜਿਹੜਾ ਆ ਇਹਦੇ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਆ ਕਿ ਤੁਸੀਂ ਕਿਸੇ ਵੀ ਧਰਮ ਦੇ ਪ੍ਰਤੀ ਜਾਂ ਕਿਸੇ ਧਰਮ ਦੇ ਖਿਲਾਫ ਕਦੀ ਕੋਈ ਕਾਨੂੰਨ ਨਹੀਂ ਬਣਾ ਸਕਦੇ। ਸੋ ਜਿਹੜੇ ਕਮਿਊਨਿਸਟਿਕ ਸੋਚ ਦੇ, ਜਿਹੜੇ ਰਸ਼ੀਆ ਬੇਸਡ ਜਾਂ ਤੁਸੀਂ ਮਗੇ ਵੀਅਟਨਾਮ ਜਾਂ ਤੁਸੀਂ ਚਾਈਨਾ ਦੀ ਗੱਲ ਕਰਦੇ ਆ, ਆਪਾਂ ਪੰਜਾਬ 'ਚ ਵੀ ਮਗੇ ਨਕਸਲਵਾਦੀ ਜਿਹੜੀ ਨੂੰ ਆਪਾਂ ਪੰਜਾਬੀ ਸਧਾਰਨ ਭਾਸ਼ਾ ਵਿੱਚ ਕਾਮਰੇਡ ਕਹਿ ਦਿੰਦੇ ਹਾਂ, ਹਾਲਾਂਕਿ ਕਾਮਰੇਡ ਲਫ਼ਜ਼ ਦਾ ਮਤਲਬ ਤੇ ਸਿਰਫ ਭਰਾ ਹੀ ਆ। ਮਤਲਬ ਜਿਹਨੂੰ ਆਪਾਂ ਉਹ ਗੱਲ ਕਹਿ ਦਿੰਦੇ ਹਾਂ, ਉਹ ਵਿਚਾਰਧਾਰਾ ਇੱਥੇ ਨਾ ਕਦੀ ਆਉਣੀ ਹੈ ਨਾ ਕਦੀ ਆਈ ਹੈ, ਉਹ ਗੱਲ ਨਹੀਂ ਹੈਗੀ। ਇਹ ਇੱਕ ਡਰਾ ਆ, ਇਹ ਇੱਕ ਤੁਹਾਨੂੰ ਜਾਣ ਬੁੱਝ ਕੇ ਤੁਹਾਡੇ ਅੱਗੇ ਇਹੋ ਜਿਹੀ ਗੱਲ ਕਰਕੇ ਤੁਹਾਨੂੰ ਡਰਾਉਂਦੇ ਆ ਕਿ ਇਹ ਨਾ ਕਿਤੇ ਹੋ ਜਾਵੇ, ਆਹ ਹੋ ਜਾਊਗਾ, ਇਹ ਹੋ ਜਾਊਗਾ, ਵੋ ਹੋ ਜਾਊਗਾ। ਇਹ ਗੱਲਾਂ ਸੱਚੀਆਂ ਨਹੀਂ ਹੈਗੀਆਂ। ਉਹ ਡਰਾਉਣ ਦੀ ਪੋਲਿਟਿਕਸ ਰਿਪਬਲਿਕਨਸ ਕਰਦੇ ਨੇ, ਅਸੀਂ ਪਿਆਰ ਦੀ ਪੋਲਿਟਿਕਸ ਕਰੀਦੀ ਆ, ਅਸੀਂ ਲੋਕਾਂ ਨੂੰ ਜੋੜਨ ਦੀ ਗੱਲ ਕਰਦੇ ਹਾਂ, ਸੱਚ ਦੱਸਣ ਦੀ ਗੱਲ ਕਰਦੇ ਹਾਂ। ਸੋ ਜਿਹੜੀ ਇਹ ਡਰਾ ਪੱਖੀ ਗੱਲ ਹੈ ਨਾ ਕਿ ਉਹ ਇੱਥੇ ਆਊਗਾ, ਉਹ ਵਾਲੀਆਂ ਗੱਲਾਂ ਜਿਹੜੀਆਂ ਆਪਾਂ ਵੇਖੀਆਂ ਹਿੰਦੁਸਤਾਨ ਦੇ ਵਿੱਚ 70s ਦੇ ਵਿੱਚ, ਉਹ ਗੱਲਾਂ ਇੱਥੇ ਕਦੀ ਨਹੀਂ ਹੋਣੀਆਂ। ਦਿਸ ਕੰਟਰੀ ਇਜ਼ ਅ ਕੈਪੀਟਲਿਸਟਿਕ ਇਨਵਾਇਰਮੈਂਟ। ਪਰ ਇੱਕ ਚੀਜ਼ ਬਰਨੀ ਸੈਂਡਰਸ ਨੇ, ਜਿਨ੍ਹਾਂ ਦਾ ਮੈਂ ਬਹੁਤ ਵੱਡਾ ਫੈਨ ਆ, ਉਹਨਾਂ ਨੇ ਇੱਕ ਗੱਲ ਜਿਹੜੀ ਕੀਤੀ ਹੈ ਕਿ ਨਾ ਅਸੀਂ ਉਹ ਜੋ ਚਾਹੁੰਦੇ ਨੇ, ਨਾ ਅਸੀਂ ਕੈਪੀਟਲਿਸਟਿਕ ਆ, ਨਾ ਅਸੀਂ ਸੋਸ਼ਲਿਸਟਿਕ ਆ, ਅਸੀਂ ਡੈਮੋਕਰੈਟਿਕ ਸੋਸ਼ਲਿਜ਼ਮ ਵਿੱਚ ਮੈਂ ਬਿਲੀਵ ਕਰਦੇ ਹਾਂ। ਉਹ ਇੱਕ ਮਿਡਲ ਗਰਾਊਂਡ ਆ ਦੋਵਾਂ ਪਾਸਿਆਂ ਦਾ। ਮੈਂ ਇੱਕ ਐਗਜ਼ਾਮਪਲ ਦਿੰਦਾ, ਜਿਹੜੇ ਬਹੁਤੇ ਟੈਕਸ ਟੈਕਸ ਕਰਦੇ ਆ ਰਿਪਬਲਿਕਨਸ, ਕਿ 1946 ਦੇ ਵਿੱਚ ਜਿਹੜੀ ਜੀ ਡੀ ਪੀ ਸੀ, ਜਿਹੜੀ ਰੇਸ਼ੀਓ ਟੂ ਜੀ ਡੀ ਪੀ ਡੈਟ ਸੀਗਾ ਅਮਰੀਕਾ ਦਾ, ਉਹ 108% ਸੀਗਾ। 2017 ਦੇ ਵਿੱਚ ਉਹ ਸੇਮ ਚੀਜ਼ 105% ਸੀਗੀ, ਯਾਨੀ ਕਿ ਡਿੱਗੀ ਬਹੁਤ ਘੱਟ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ 1970 ਦੇ ਵਿੱਚ ਜਿਹੜੀ ਮਿਨੀਮਮ ਵੇਜ ਸੀਗੀ ਅਮਰੀਕਾ ਦੀ, ਉਹ 2018 ਦੇ ਡਾਲਰ ਦੇ ਹਿਸਾਬ ਨਾਲ ਜੇ ਤੁਸੀਂ ਉਸ ਚੀਜ਼ ਨੂੰ ਕੈਲਕੂਲੇਟ ਕਰੋ ਤੇ ਉਹ $11.11 ਸੀ, ਜਦਕਿ ਅੱਜ ਵੀ ਜਿਹੜੀ ਫੈਡਰਲ ਮਿਨੀਮਮ ਵੇਜ ਆ ਉਹ 7.25 ਆ, ਰਾਈਟ। ਜਿਹੜਾ ਟੈਕਸ ਰੇਟ ਆ ਉਹ ਜਿਹੜਾ ਰੇਗਨਾਮਿਕਸ, ਰੇਗਨ ਨੇ ਇੱਕ ਬਹੁਤ ਵੱਡੀ ਅਮਰੀਕਾ ਦੇ ਵਿੱਚ ਜਿਹੜੀ ਖੇਲ ਖੇਡੀ ਸੀਗੀ, ਉਹ ਸੀਗੀ ਕਿ ਅਸੀਂ ਟੌਪ ਵਾਲਿਆਂ ਨੂੰ ਟੈਕਸ ਦੇ ਟੈਕਸ ਚਾਰਜ ਕਰਨ ਦੀ ਬਜਾਏ ਥੱਲੇ ਵਾਲਿਆਂ ਨੂੰ ਵੱਧ ਕਰਦੇ ਹਾਂ, ਉੱਤੇ ਵਾਲੇ ਲੋਕ ਜਿਹੜੇ ਨੇ ਉਹ ਕੰਪਨੀਆਂ ਚਲਾਉਣਗੇ, ਉਹ ਜਦੋਂ ਉਹ ਟੈਕਸ ਬਚਾਉਣਗੇ ਤੇ ਉਹ ਆਪਣੇ ਕਰਮਚਾਰੀਆਂ ਨੂੰ, ਵਰਕਰਸ ਨੂੰ ਪੈਸੇ ਵੱਧ ਦੇਣਗੇ। ਇਹੋ ਜਿਹਾ ਕੁਛ ਨਹੀਂ ਹੋਇਆ, ਉਹ ਟੈਕਸ ਬਚਾ ਕੇ ਲੈਂਬਰਗਿਨੀਆਂ, ਫਰਾਰੀਆਂ ਤੇ ਮਹਲ ਖਰੀਦਦੇ ਰਹੇ ਤੇ ਥੱਲੋਂ ਲੋਕਾਂ ਨੂੰ ਕੁਛ ਵੀ ਨਹੀਂ ਮਿਲਿਆ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਣ ਦੀ ਲੋੜ ਹੈ ਕਿ ਜੇ ਆਪਾਂ ਸੋਸ਼ਲਿਜ਼ਮ ਦੀ ਗੱਲ ਕਰਦੇ ਹਾਂ ਤੇ ਟਰੰਪ ਪੱਖੀ ਲੋਕ ਕਾਰਪੋਰੇਟ ਵੈਲਫੇਅਰ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਲੋਕਾਂ ਨੂੰ ਟੈਕਸ ਨਾ ਮੁੱਕ ਦੇਣਾ ਪਵੇ, ਪਰ ਤੁਹਾਨੂੰ ਟੈਕਸ ਦੇਣਾ ਪਵੇ। ਕਿਉਂ ਬਈ, ਅਸੀਂ ਕੰਮ ਨਹੀਂ ਕਰਦੇ? ਮਨਸਿਮਰਨ ਜੀ, ਸਾਡਾ ਸਮਾਂ ਇੱਥੇ ਖਤਮ ਹੋਣ ਵਾਲਾ ਹੋ ਰਿਹਾ, ਬਟ ਮੈਂ ਚਾਹੁੰਦੀ ਹਾਂ ਤੁਸੀਂ ਇੱਕ ਹੋਰ ਸੈਗਮੈਂਟ ਲਈ ਸਾਡੇ ਨਾਲ ਜੁੜੇ ਰਹੋ, ਬਿਕੋਜ਼ ਕੁਛ ਹੋਰ ਇੰਪੋਰਟੈਂਟ ਇਨਫੋਰਮੇਸ਼ਨ ਹੈਗੀ ਜੋ ਤੁਸੀਂ ਸਾਡੇ ਵਿਊਰਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ। ਅਤੇ ਕੁਛ ਕਾਲਰਸ ਵੀ ਸਾਡੇ ਨਾਲ ਜੁੜ ਚੁੱਕੇ ਆ, ਉਹਨਾਂ ਦੇ ਵੀ ਵਿਚਾਰ ਸੁਣ ਲੈਂਦੇ, ਬਟ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਵਿਊਅਰਸ, ਕਾਲਰਸ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਗੱਲ ਹੋਏਗੀ ਬ੍ਰੇਕ ਤੋਂ ਉਸ ਪਾਰ।
ब्रेक तो बाद शायद एक बार फिर स्वागत। गल हो रही है कि डेमोक्रेटिक पार्टी दे वल्लों सिख वोटर्स ले की कुछ मैसेजेस हैं, खास करके कुछ उन इशूज़ नू जिदे विच काफ़ी आप कह सकते हैं मिस इनफॉर्मेशन इस वेले फैलाई जा रही है, भावें वह तुहाडे सोशल बेनीफिट्स होन, वेलफेयर होए, अपनी सिख कम्यूनिटी के राइट्स होन। बट इन चीज़ों नू साडे नाल डिस्कस करन लई जुड़े हैं मनसिमरन सिंह कालो जी वर्जीनिया तो। मनसिमरन जी, तुहाडा प्रोग्राम दे विच एक बार फिर स्वागत। मनसिमरन जी, कुछ साढ़े कॉलर्स भी साढ़े नाल जुड़ चुके हैं जो अपने विचार सांझे करना चाहते हैं, सुन लेंगे उन्होंने कॉमेंट। सत श्री अकाल, तुसी ऑन एयर हो। हाँ जी, सत श्री अकाल जी। मैं सिर्फ एक गल करनी चाहता सी क्योंकि तुहाडा मुद्दा बड़ा वधिया चल रहा। थैंक यू। भी जिहड़ा 1964 दा सिविल राइट्स एक्ट पास होया सी उहदे विच 27 सैनेटर ने उहदे विरोध दे विच वोट पाई सी ते 71 ने हक विच पाई सी। उह 27 दे विचों 21 सैनेटर डेमोक्रेट सी जी, ਤੇ ਸਿਰਫ 6 ਜਿਹੜੇ ਸੈਨੇਟਰ ਸੀਗੇ ਉਹ ਵਿਰੋਧ ਦੇ ਵਿੱਚ ਰਿਪਬਲਿਕਨ ਸੀ ਤੇ 21 ਸੈਨੇਟਰ ਡੈਮੋਕ੍ਰੇਟ ਸੀ। ਉਸ ਤੋਂ ਬਾਅਦ 1986 ਦੇ ਵਿੱਚ ਜਿਹੜਾ ਆਪਾਂ ਹੁਣ ਬਲੇਮ ਕਰੀਏ ਰਿਪਬਲਿਕਨ ਪਾਰਟੀ ਨੇ ਕੁਝ ਨਹੀਂ ਕੀਤਾ, 1986 ਵਿੱਚ ਪ੍ਰੈਜ਼ੀਡੈਂਟ ਰੇਗਨ ਨੇ ਫਾਰਮ ਬਿਲ ਪਾਸ ਕੀਤਾ ਜਿਹਦੇ ਨਾਲ ਮਿਲੀਅਨਸ ਬਿਲੀਅਨ ਲੋਕਾਂ ਨੂੰ ਇੱਥੇ ਸਿਟੀਜ਼ਨਸ਼ਿਪ ਮਿਲੀ। ਉਹਦੇ ਵਿੱਚੋਂ ਸਾਡੇ ਪੰਜਾਬੀ, ਸਾਡੇ ਸਪੈਸ਼ਲੀ ਸਿੱਖ ਭਰਾ 91-92 ਤੱਕ ਉਹ ਕੇਸ ਕਰ ਕਰਕੇ ਇੱਥੇ ਪੱਕੇ ਹੁੰਦੇ ਰਹੇ ਨੇ ਕਿ ਅਸੀਂ ਜੀ 1986 ਚ ਇੱਥੇ ਰਹਿੰਦੇ ਸੀ ਤੇ ਉਸ ਵੇਲੇ ਅਸੀਂ ਫਾਰਮਾਂ ਦੇ ਵਿੱਚ ਕੰਮ ਕਰਦੇ ਸੀ। ਇਸ ਤੋਂ ਬਿਨਾਂ ਇਹ ਰਿਪਬਲਿਕਨ ਪਾਰਟੀ ਹੀ ਹੈ ਜਿਹਨੇ ਪਹਿਲਾ ਫੀਮੇਲ ਸੁਪਰੀਮ ਕੋਰਟ ਦਾ ਜਸਟਿਸ ਲਾਇਆ ਸੀ ਪ੍ਰੈਜ਼ੀਡੈਂਟ ਰੇਗਨ ਨੇ। ਸੋ ਇਸ ਕਰਕੇ ਜਿਹੜਾ ਜਿਹੜੇ ਜਿੱਥੋਂ ਤੱਕ ਗੱਲ ਕਰਦੇ ਹਾਂ ਵੀ ਆਪਾਂ ਪੈਸੇ ਖਰਾਬ ਨਹੀਂ ਕਰ ਰਹੇ, ਕਿਉਂ ਨਾ ਰਿਪਬਲਿਕਨ ਕਹਿਣ। ਅੱਜ ਜਿਹੜਾ ਹਾਊਸ ਦੇ ਵਿੱਚ 2 ਟ੍ਰਿਲੀਅਨ ਦਾ ਬਿੱਲ ਦੀ ਗੱਲ ਨੈਨਸੀ ਪਲੋਸੀ ਕਰ ਰਹੀ ਆ ਉਹਦੇ ਵਿੱਚ ਲੋਕਾਂ ਨੂੰ ਲੈਸ ਦੈਨ 10% ਪੈਸੇ ਜਾਣੇ ਨੇ, ਉਹਦੇ 90% ਪੈਸੇ ਜਵਾਬ ਦੇਣ ਕਿੱਥੇ ਜਾ ਰਹੇ? ਉਹ ਜਾ ਰਹੇ ਨੇ $300 million ਟੂ NPR ਰੇਡੀਓ। ਤੁਸੀਂ ਆਪਣਾ ਟੀਵੀ ਚੈਨਲ ਚਲਾ ਰਹੇ ਹੋ ਜਸ ਪੰਜਾਬੀ, ਆਪਣੇ ਕੈਪੀਟਲਿਜ਼ਮ ਦੇ ਹਿਸਾਬ ਨਾਲ ਚਲਾ ਰਹੇ ਹੋ, ਤੁਹਾਨੂੰ ਐਡਾਂ ਮਿਲ ਰਹੀਆਂ, ਤੁਹਾਡਾ ਸੋਹਣਾ ਸ਼ੋਅ ਹੋਣ ਕਰਕੇ ਲੋਕੀ ਦੇਖ ਰਹੇ ਨੇ ਤੇ ਇਸ ਕਰਕੇ ਹਰਮਨ ਪਿਆਰਾ ਚੈਨਲ ਚੱਲ ਰਿਹਾ। ਪਰ ਉਹ NPR ਜਿਹੜਾ ਹੈਗਾ ਸਰਕਾਰੀ ਓਨਡ ਹੈਗਾ ਪਰ ਰੇਡੀਓ, ਉਹਨੂੰ 300 million, 10,000 ਤੱਕ ਹਰ ਇੱਕ ਸਟੂਡੈਂਟ ਦਾ ਲੋਨ ਮਾਫ, ਇਹ ਸੋਸ਼ਲਿਜ਼ਮ ਤੇ ਹੋਰ ਕੀ ਹੈ? ਜਿਹੜੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਇੰਡੀਅਨ ਸਪੈਸ਼ਲ ਜਿਹੜੇ ਸਿੱਖ ਪੰਜਾਬੀ ਸਾਰੇ ਆਪਣੇ ਸਾਊਥ ਏਸ਼ੀਅਨ ਹੈਗੇ ਆ, ਆਪਣੇ ਬੱਚਿਆਂ ਨੂੰ ਕਾਲਜ ਦੇ ਵਿੱਚ ਪੜ੍ਹਾਉਂਦੇ ਹਾਂ ਤੇ ਅਸੀਂ ਕਹਿੰਦੇ ਅਸੀਂ ਖੁਦ ਪੇ ਕਰਾਂਗੇ ਆਪਣੇ ਬੱਚਿਆਂ ਦਾ, ਪਰ ਜਿਹੜੇ ਪੇ ਨਹੀਂ ਕਰਨਾ ਚਾਹੁੰਦੇ ਉਹਨਾਂ ਦਾ 10,000 ਮਾਫ਼। ਸੋ ਇਸ ਕਰਕੇ ਦੱਸਣ, ਉਹ 90% ਪੈਸੇ ਸੋਸ਼ਲਿਜ਼ਮ ਤੇ ਉਹ ਕਿੱਥੇ ਜਾ ਰਹੇ ਨੇ? ਕਿਉਂਕਿ ਤੁਹਾਡਾ ਸ਼ੋਅ ਦੇ ਵਿੱਚ ਹੋਰ ਬੜੇ ਕਾਲਰ ਆਉਣੇ ਨੇ ਜੀ, ਫਿਰ ਕਦੇ ਮੌਕਾ ਮਿਲਿਆ ਫਿਰ ਸ਼ੇਅਰ ਕਰਾਂਗੇ। ਓਕੇ, ਸਤਿ ਸ਼੍ਰੀ ਅਕਾਲ। ਥੈਂਕ ਯੂ ਸੋ ਮਚ, ਸਤਿ ਸ਼੍ਰੀ ਅਕਾਲ। ਮਨਸਿਮਰਨ ਜੀ, ਮੈਂ ਥੋੜ੍ਹਾ ਜਿਹਾ ਚਾਹਾਂਗੀ ਤੁਸੀਂ ਇਸ ਚੀਜ਼ ਨੂੰ ਐਡਰੈਸ ਕਰੋ, ਬਟ ਮੈਂ ਵੀ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਬਿੱਲ ਇਸ ਵੇਲੇ ਪ੍ਰਪੋਜ਼ ਹੋਇਆ ਨੈਨਸੀ ਪਲੋਸੀ ਵੱਲੋਂ, ਉਹਦੇ ਵਿੱਚ ਜੋ ਸਭ ਤੋਂ ਵੱਡੇ ਆਈਟਮਸ ਹਨ ਜੋ $2.5 trillion ਦੇ ਵਿੱਚ, ਉਹਦੇ ਵਿੱਚ 300 million ਬਹੁਤ ਛੋਟਾ ਅਮਾਊਂਟ ਹੈ, ਵੱਡੇ ਆਈਟਮਸ ਸਟੇਟ ਐਂਡ ਲੋਕਲ ਗਵਰਨਮੈਂਟਸ ਲਈ ਡੈਡੀਕੇਟਡ ਹਨ ਤਾਂ ਕਿ ਸਾਡੇ ਬੱਚੇ ਸੇਫਲੀ ਸਕੂਲ ਜਾ ਸਕਣ, ਜਿੱਥੇ ਸਟੇਟ ਐਂਡ ਲੋਕਲ ਗਵਰਨਮੈਂਟਸ ਨੂੰ ਸ਼ਾਰਟਫਾਲ ਹੋ ਰਿਹਾ ਬਿਕੋਜ਼ ਉਹਨਾਂ ਦਾ ਟੈਕਸ ਰੈਵਨਿਊ ਨਹੀਂ ਆ ਰਿਹਾ, ਕਲੋਜਰਸ ਕਰਕੇ, ਕੋਵਿਡ ਕਰਕੇ ਜੋਬ ਲੋਸਿਸ ਹਨ, ਉਹਨਾਂ ਨੂੰ ਹੈਲਪ ਮਿਲੇ ਤਾਂ ਕਿ ਤੁਹਾਡੀ ਜੋ ਬੇਸਿਕ ਸੇਫਟੀ ਹੈਗੀ, ਭਾਵੇਂ ਤੁਹਾਡੇ ਪੁਲਿਸ ਡਿਪਾਰਟਮੈਂਟ, ਫਾਇਰ ਡਿਪਾਰਟਮੈਂਟ, ਲੋਕਲ ਹੋਸਪਿਟਲ, ਲੋਕਲ ਸਕੂਲਸ, ਇਹਨਾਂ ਦੇ ਕੋਲ ਉਹ ਫੰਡਿੰਗ ਜਾਏ। ਮਨਸਿਮਰਨ ਜੀ, ਆਮ ਸ਼ੋਰ ਤੁਹਾਡੇ ਵੀ ਕੁਛ ਕਮੈਂਟਸ ਹੋਣੇ ਹੈ ਕਾਲਰ ਦੇ ਵਿਚਾਰ ਨੂੰ ਲੈ ਕੇ। ਮਨਸਿਮਰਨ ਜੀ, ਤੁਸੀਂ ਮਿਊਟ ਹੋ, ਤੁਸੀਂ ਮਿਊਟ ਹੈਗੇ, ਤੁਹਾਡਾ ਮਾਈਕ ਮਿਊਟ ਹੋਇਆ ਹੋਇਆ। ਓ ਸੌਰੀ, ਦੇਅਰ ਯੂ ਗੋ, ਵੀ ਗੁੱਡ ਨਾਓ, ਵੀ ਗੁੱਡ ਨਾਓ, ਸੌਰੀ। ਥੈਂਕ ਯੂ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਕਾਲਰ ਸਾਹਿਬ ਦਾ ਜਿਨ੍ਹਾਂ ਨੇ ਕਾਲ ਕੀਤੀ। ਜਿਸ ਪ੍ਰੈਜ਼ੀਡੈਂਟ ਨੇ 1964 ਦੀ ਜਿਹੜੀ ਸਿਵਲ ਰਾਈਟਸ ਦੀ ਜਿਹੜੀ ਉਹ ਜਿਹੜਾ ਉਹ ਕਾਨੂੰਨ ਸੀਗਾ ਉਹ ਸਾਈਨ ਕੀਤਾ, ਉਹ ਲਿੰਡਨ ਬੀ ਜੌਨਸਨ ਡੈਮੋਕਰੈਟ ਸੀਗਾ। ਤੇ ਉਸ ਵੇਲੇ ਮੈਂ ਯਾਦ ਕਰਾ ਦੇਵਾਂ ਕਿ ਜਿਹੜੇ ਉਹ ਡੈਮੋਕਰੈਟਸ ਨੇ ਜਿਨ੍ਹਾਂ ਨੇ ਵੋਟ ਪਾਈ ਅਗੇਂਸਟ ਦੈਟ ਬਿੱਲ, ਉਹ ਸਦਰਨ ਡੈਮੋਕਰੈਟ ਸੀਗੇ ਜਿਹੜੇ ਕਿ ਉਸ ਵੇਲੇ ਐਂਡ ਅੱਜ ਵੀ ਹੁਣ ਤੱਕ ਪਿਛਲੇ 2-3 ਮੈਂ ਕਹੂੰਗਾ ਕਿ ਓਬਾਮਾ ਵਾਰੀ ਤੱਕ ਜਿਹੜੇ ਸਦਰਨ ਡੈਮੋਕਰੈਟ ਸੀਗੇ ਉਹ ਬਹੁਤ ਹੀ ਸੋਸ਼ਲੀ ਕੰਜ਼ਰਵੇਟਿਵ ਸੀਗੇ, ਲੇਕਿਨ ਉਹ ਫਾਈਨੈਂਸ਼ਲੀ ਲਿਬਰਲ ਸੀਗੇ। ਇਹ ਚੀਜ਼ ਨੂੰ ਮੱਦੇਨਜ਼ਰ ਰੱਖਣ ਦੀ ਲੋੜ ਆ। ਇੱਕ ਮੈਂ ਗੱਲ ਮੈਂ ਸਗੋਂ ਸਹਿਮਤੀ ਜਿਤਾਊਂਗਾ ਕਿ ਬਿਲਕੁਲ ਸਟੂਡੈਂਟਸ ਦੇ ਲੋਨ ਮਾਫ਼ ਕਰਨੇ ਸੋਸ਼ਲਿਜ਼ਮ ਨਹੀਂ ਤੇ ਹੋਰ ਕੀ ਹੈ, ਪਰ ਉਹ ਅਸੀਂ ਉਹ ਸਟੂਡੈਂਟਸ ਨੂੰ ਦੱਸ ਰਹੇ ਹਾਂ ਕਿ ਜਿੱਥੇ ਤੁਹਾਡੀ $5-6 ਦੀ ਕਿਸ਼ਤ ਆ ਰਹੀ ਸੀ ਤਾਂ ਸਾਡੇ ਲੋਨ ਦੀ, ਜੇ ਅਸੀਂ 2008-09 ਦੇ ਵਿੱਚ GM ਵਰਗੀਆਂ ਕੰਪਨੀਆਂ, ਕ੍ਰਾਈਸਲਰ ਵਰਗੀਆਂ ਕੰਪਨੀਆਂ ਨੂੰ ਜੇ ਅਸੀਂ ਬਿਲੀਅਨਸ ਆਫ ਡਾਲਰਸ ਦੇ ਸਕਦੇ ਹਾਂ, ਜੇ ਅਸੀਂ ਰੀਅਲ ਇਸਟੇਟ ਕਮਿਊਨਿਟੀ ਨੂੰ ਪੈਸੇ ਦੇ ਸਕਦੇ ਹਾਂ ਕਿ ਤੁਸੀਂ 2005 ਤੋਂ ਲੈ ਕੇ 2010 ਤੱਕ ਲੋਕਾਂ ਦਾ ਸ਼ੋਸ਼ਣ ਕੀਤਾ
ਤੇ ਫਿਰ ਵੀ ਉਹ ਕੰਪਨੀਆਂ ਨੂੰ ਪੈਸੇ ਗਏ ਆ, ਉਹ ਕੰਪਨੀਆਂ ਨੂੰ ਹੋਂਦ ਵਿੱਚ ਹੋਣ ਦਾ ਹੱਕ ਆ, ਉਹਨਾਂ ਨੇ ਤਾਂ ਬੈਂਕਰਪਸੀ ਫਾਈਲ ਨਹੀਂ ਕੀਤੀ। ਸੋ ਅਸੀਂ ਆਮ ਬੱਚੇ ਨੂੰ ਕਿਉਂ ਕਹੀਏ ਕਿ ਤੂੰ ਬੈਂਕਰਪਸੀ ਫਾਈਲ ਕਰ ਵੀ ਲਵੇਂ, ਫਿਰ ਵੀ ਤੇਰੇ ਰੈਕਟ ਤੋਂ ਸਟੂਡੈਂਟ ਲੋਨ ਨਾ ਜਾਵੇ? ਇਹ ਇੱਕ ਬਹੁਤ ਮਾੜੀ ਗੱਲ ਆ। ਮੈਂ ਕਾਲਰ ਦੇ ਨਾਲ ਸਹਿਮਤ ਹਾਂ ਕਿ ਇਹ ਸੋਸ਼ਲਿਜ਼ਮ ਹੈ, ਇਹ ਚਾਹੀਦੀ ਹੈ ਸਾਨੂੰ, ਸਾਨੂੰ ਲੋੜ ਆ ਸਾਡੇ ਬੱਚਿਆਂ ਦੇ ਹੈਲਪ ਕਰਨ ਦੀ, ਜਿਹੜੇ ਲੋਨ ਹੈਗੇ ਨੇ। ਇੱਕ ਚੀਜ਼ ਮੈਂ ਬਹੁਤ ਨਿੱਕੀ ਜਿਹੀ ਗੱਲ ਦੱਸਾਂ, ਜਦੋਂ ਤੁਸੀਂ ਘਰ ਲੈਣ ਜਾਂਦੇ ਆ ਤੇ DTI ਇੱਕ ਚੀਜ਼ ਹੁੰਦੀ ਆ, ਡੈਟ ਟੂ ਇਨਕਮ ਰੇਸ਼ੀਓ। ਉਹ DTI ਜਿਹੜੀ ਆ ਉਹ ਕੈਲਕੂਲੇਟ ਕਰਦੇ ਆ ਕਿ ਤੁਹਾਡੇ ਨਾਲ ਤੇ ਲੋਨ ਕਿੰਨੇ ਨੇ। ਜਿਹੜਾ ਬੱਚਾ ਸਕੂਲ ਚੋਂ ਨਿਕਲ ਕੇ ਅੱਜ 3-4 ਸਾਲ ਜੋਬ ਕਰ ਰਿਹਾ ਆ, ਉਹਦੇ ਸਿਰ ਦੇ ਉੱਤੇ $700-800 ਦੀ ਪੇਮੈਂਟ ਜਾ ਰਹੀ ਆ ਮਹੀਨੇ ਦੀ, ਉਹ ਘਰ ਕਿਵੇਂ ਲਵੇ, ਉਹ ਗੱਡੀ ਕਿਵੇਂ ਲਵੇ? ਸਗੋਂ ਤੁਸੀਂ ਇਕਾਨਮੀ ਦੇ ਵਿੱਚ ਇਨਵੈਸਟ ਕਰ ਰਹੇ ਆ, ਤੁਸੀਂ ਉਹ ਬੱਚੇ ਨੂੰ ਇਨਕਰੇਜ ਕਰ ਰਹੇ ਆ ਕਿ ਉਹ ਘਰ ਲਵੇ, ਉਹ ਕੌਂਡੋ ਲਵੇ, ਉਹ ਗੱਡੀ ਲਵੇ, ਉਹੀ ਕਿਸ਼ਤ ਸਗੋਂ ਲੋਨ ਦੀ ਦੇਣ ਦੀ ਬਜਾਏ ਤੂੰ ਇੱਕ ਚੀਜ਼ ਇਕਾਨਮੀ ਨੂੰ ਸਟਿਮੂਲੇਟ ਕਰ ਰਹੀ ਹੈ। ਐਗਜ਼ੈਕਟਲੀ, ਚੀਜ਼ ਖਰੀਦੋ, ਕੰਜ਼ੂਮਰਿਜ਼ਮ ਪੈਦਾ ਕਰ ਰਹੇ ਹਾਂ ਜੀ। ਸਾਡੇ ਕੋਲ ਸਮਾਂ ਬਿਲਕੁਲ ਨਹੀਂ ਰਹਿ ਗਿਆ, ਜਾਂਦੇ ਜਾਂਦੇ ਤੁਹਾਡੇ ਕੀ ਕਲੋਜ਼ਿੰਗ ਮੈਸੇਜਸ ਹਨ ਵਿਊਅਰਸ ਲਈ, ਖਾਸ ਕਰਕੇ ਜਿੱਥੇ ਵੋਟਿੰਗ ਦੀ ਗੱਲ ਆਉਂਦੀ ਹੈ? ਵੋਟਿੰਗ ਦੀ ਗੱਲ, ਮੈਂ ਇੱਕ ਬਹੁਤ ਸਿਮਰ ਬੇਨਤੀ ਕਰਦਾ ਸਾਰਿਆਂ ਨੂੰ ਕਿ 1984 ਦੀ ਇੱਕ ਵਰੇਗੰਢ ਆ ਸਾਡੀ ਸਿੱਖ ਨਸਲਕੁਸ਼ੀ ਦੀ, ਸਿੱਖ ਜਨੋਸਾਈਡ ਦੀ, ਅਸੀਂ ਉਸ ਚੀਜ਼ ਨੂੰ ਯਾਦ ਰੱਖ ਕੇ ਨਾ ਆਪਣੇ ਮਨਾਂ ਦੇ ਵਿੱਚ ਇੱਕ ਯਾਦ ਰੱਖੀਏ ਕਿ 9 ਨਵੰਬਰ ਨੂੰ ਵੋਟਿੰਗ ਆ ਇਸ ਦੇਸ਼ ਦੇ ਵਿੱਚ, ਐਂਡ ਉਹ ਵਰੇਗੰਢ ਆ, ਉਹ ਸਾਲਗਿਰਾ ਆ ਸਾਡੀ ਨਸਲਕੁਸ਼ੀ ਦੀ, ਸਾਡੀ ਜੈਨੋਸਾਈਡ ਦੀ। ਅਸੀਂ ਯਾਦ ਰੱਖੀਏ ਕਿ ਅਸੀਂ ਵੋਟ ਪਾ ਕੇ ਉਹੋ ਜਿਹੇ ਲੋਕ ਜਿਤਾਉਣੇ ਨੇ ਜਿਹੜੇ ਹੇਟ ਫੈਲਾਉਂਦੇ ਨੇ, ਜਿਹੜੇ ਨਸਲਵਾਦੀ ਲੜਾਈਆਂ ਪੈਦਾ ਕਰਦੇ ਨੇ, ਜਿਹੜੇ ਇਸ ਦੇਸ਼ ਦੇ ਵਿੱਚ ਸਕਿਨ ਕਲਰ ਦੇ ਬੇਸ ਦੇ ਉੱਤੇ ਫਾਈਟਸ ਪੈਦਾ ਕਰਦੇ ਨੇ। ਤੇ ਜਾਂ ਅਸੀਂ ਉਹ ਲੋਕਾਂ ਨੂੰ ਵੋਟ ਪਾਉਣੀ ਹੈ ਜਿਹੜੇ ਪਿਆਰ ਪੈਦਾ ਕਰਦੇ ਨੇ, ਜਿਹੜੇ ਆਪਸੀ ਮਿਲਵਰਤਨ ਇਤਫਾਕ ਪੈਦਾ ਕਰਦੇ ਨੇ। ਐਂਡ ਮਿਲਵਰਤਨ ਇਤਫਾਕ ਬਾਈਡਨ ਹੈਰਿਸ ਦੀ ਟਿਕਟ ਤੋਂ ਇਲਾਵਾ ਕਿਸੇ ਵੀ ਟਿਕਟ 'ਤੇ ਨਹੀਂ ਮਿਲ ਸਕਦਾ। ਮੈਂ ਧਰਮ ਨੂੰ ਨਹੀਂ ਵਰਤਣਾ ਚਾਹੁੰਦਾ ਰਾਜਨੀਤੀ ਦੇ ਵਿੱਚ, ਪਰ ਮੈਂ ਯਾਦ ਕਰਾ ਰਿਹਾ ਕਿ ਸੱਚ ਕੀ ਹੈ ਅਤੇ ਝੂਠ ਕੀ ਹੈ। ਟਰੰਪ ਨੂੰ ਵੋਟ ਪਾਉਣੀ ਮੋਦੀ ਨੂੰ ਵੋਟ ਪਾਉਣ ਦੇ ਬਰਾਬਰ ਆ। ਇੱਥੋਂ ਦਾ KKK ਉੱਥੋਂ ਦੀ RSS ਆ, ਉੱਥੋਂ ਦੀ BJP ਆ, ਇੱਥੇ ਡੈਮੋਕਰੈਟਸ ਨੂੰ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਤੁਹਾਡੇ ਬੱਚੇ ਸੁਖੀ ਜੀਣਗੇ, ਤੁਹਾਨੂੰ ਅੱਗੇ ਤੋਂ ਸ਼ੁਭ ਕਾਮਨਾਵਾਂ ਮਿਲਣਗੀਆਂ। ਵੱਡਿਆਂ ਨੂੰ, ਬੱਚਿਆਂ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਆ। ਇਹਨਾਂ ਹੀ ਮੈਂ ਕਹਿ ਸਕਦਾ ਹਾਂ, ਮੈਂ ਸ਼ੁਕਰਗੁਜ਼ਾਰ ਹਾਂ ਲੋਕਾਂ ਦੇ ਸੁਣਨ ਦਾ ਅਤੇ ਤੁਹਾਡੇ ਸਵਾਲ ਪੁੱਛਣ ਦਾ। ਥੈਂਕ ਯੂ ਸੋ ਮਚ ਮਨਸਿਮਰਨ ਸਿੰਘ ਕਾਲੋ ਜੀ, ਤੁਸੀਂ ਸਾਡੇ ਨਾਲ ਜੁੜੇ ਫਰੋਮ ਵਰਜੀਨੀਆ। ਹੈਵ ਅ ਗੁੱਡ ਰੈਸਟ ਯੂ ਨਾਈਟ, ਸਤਿ ਸ਼੍ਰੀ ਅਕਾਲ। ਐਂਡ ਜਾਨਿਆਂ ਨੇ, ਮੈਂ ਵਿਊਜ਼ ਨੂੰ ਇੱਕ ਵਾਰੀ ਫਿਰ ਦੱਸਣਾ ਚਾਹੁੰਦੀ ਹਾਂ, ਅਗਰ ਤੁਸੀਂ ਹਾਲੇ ਤੱਕ ਵੋਟ ਨਹੀਂ ਪਾਈ, ਤੁਸੀਂ ਐਲੀਜੀਬਲ ਵੋਟਰ ਹੈਗੇ ਇਸ ਕੰਟਰੀ ਦੇ ਵਿੱਚ, ਸਿਟੀਜ਼ਨ ਹੋ, ਜ਼ਰੂਰ ਚੈੱਕ ਕਰੋ ਤੁਹਾਡੀ ਰਜਿਸਟ੍ਰੇਸ਼ਨ ਦਾ ਕੀ ਸਟੇਟਸ ਹੈ ਐਟ vote.org। ਅਗਰ ਤੁਹਾਡੇ ਕੋਲ ਕੋਈ ਵੀ ਕੁਐਸਚਨਸ ਇਸ ਚੀਜ਼ ਨੂੰ ਲੈ ਕੇ, ਤੁਸੀਂ ਸਾਡੇ ਨਾਲ ਵੀ ਪੁੱਛ ਸਕਦੇ ਹੋ, ਜ਼ਰੂਰ ਤੁਹਾਨੂੰ ਗਾਈਡ ਕਰਾਂਗੇ। ਤੁਹਾਡੀ ਵੋਟ ਬਹੁਤ ਹੀ ਮਾਇਨੇ ਰੱਖਦੀ ਹੈ ਇਸ ਇਲੈਕਸ਼ਨ ਦੇ ਵਿੱਚ। ਵੋਟਿੰਗ ਡੇ November 3 ਪੈਂਦਾ, ਲੇਕਿਨ ਅਗਰ ਤੁਸੀਂ ਅਰਲੀ ਵੋਟ ਕਰ ਸਕਦੇ ਹੋ, ਪਲੀਜ਼ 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 ਜਾ ਕੇ ਅਰਲੀ ਵੋਟਿੰਗ ਕਰੋ। ਇੱਥੇ ਹੀ ਸਾਡਾ ਸ਼ੋਅ ਸਮਾਪਤ ਹੁੰਦਾ ਹੈ। ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਇਸ ਐਪੀਸੋਡ ਨੂੰ ਲੈ ਕੇ, ਤੁਸੀਂ ਮੈਨੂੰ ਵੀ ਲਿਖ ਸਕਦੇ ਹੋ, info@justbroadcasting.com, ashmita@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।